So the recording has started. So today we are going to do John Dryden, as it is being displayed. Can everyone see it properly? Yes, sir. Ji. So let's get started. His life ranges from 1631 to 1700. His life, I would say, in his life, these 70 years, the history of these 70 years are around. ਹਨਾ ਜੋ ਇੱਕ ਰਾਉਂਡ ਫਿਗਰ ਆਪਾਂ 70 years ਦੀ ਲੈ ਕੇ ਚੱਲਦੇ, ਜਿਹੜੀ ਉਹਨਾਂ ਦੀ ਲਾਈਫ ਰਹੀ ਹੈ 70 years, ਉਹ the history of the contemporary history, it means a lot to him, to his works. It directly influenced his works. ਉਸਦੇ ਜਿਹੜੇ ਵਰਕਸ ਨੇ ਉਹਨਾਂ ਨੂੰ ਡਾਇਰੈਕਟਲੀ ਇਨਫਲੂਐਂਸ ਕਰਦੀ ਹੈ ਇਹ ਸਾਲਾਂ ਦੀ ਜਿਹੜੀ ਹਿਸਟਰੀ ਹੈ। ਸੋ ਅੱਜ ਥੋੜਾ ਜਿਹਾ ਇਸ ਕਰਕੇ ਮੈਂ ਤੁਹਾਨੂੰ ਸੋਚਿਆ ਕਿ ਥੋੜਾ ਜਿਹਾ ਹਿਸਟਰੀ ਬਾਰੇ ਦੱਸੂਗਾ, ਬਰੀਫਲੀ ਦੱਸੂਗਾ ਵੀ, ਡੂ ਨਾਟ ਵਰੀ ਅਬਾਊਟ, ਬਟ ਜੋ ਵੀ ਦੱਸੂਗਾ ਉਹ ਜੋ ਤੁਸੀਂ ਵਰਕਸ ਆਪਾਂ ਕਰਾਂਗੇ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਇਹ ਚੀਜ਼ਾਂ ਦਾ ਇੱਕ ਮੈਟਰ, ਇਹ ਚੀਜ਼ਾਂ ਕੀ ਨੇ, ਮੈਟਰ ਕਰਦੇ ਨੇ, ਉਸਦੇ ਨਾਲ ਡੀਲ ਕਰਦੇ ਨੇ, ਡਾਇਰੈਕਟਲੀ ਉਹਨਾਂ ਦੇ ਉਸ ਨਾਲ ਰਿਲੇਟ ਕਰਦੇ ਨੇ। ਓਕੇ, ਸੋ ਲੈਟਸ ਗੈਟ ਸਟਾਰਟਡ। You know, yesterday when we did Ben Johnson, ਆਪਾਂ ਬੈਨ ਜੌਨਸਨ ਨੂੰ ਜਦੋਂ ਆਪਾਂ ਕੀਤਾ ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਜੋ ਕੰਟੈਂਪਰੇਰੀ ਜੋ ਜਿਓਪੋਲਿਟੀਕਲ ਸਟਰਕਚਰ ਸੀ ਕਿਸ ਤਰੀਕੇ ਦੀ ਸੀ ਉਹਨਾਂ ਦਿਨਾਂ ਦੇ ਵਿੱਚ। ਐਜ਼ ਆਈ ਟੋਲਡ ਯੂ ਦੈਟ ਦੇयर ਵਾਸ ਸਟਰਗਲ ਬਿਟਵੀਨ ਦਾ ਰੋਮਨ ਕੈਥੋਲਿਕਸ ਐਂਡ ਦਾ ਪਿਉਰਿਟਨਸ। ਪਿਉਰਿਟਨਸ ਦੇ ਵਿੱਚ ਸਟਰਗਲ ਸੀ ਤੇ ਰੋਮਨ ਕੈਥੋਲਿਕਸ ਦੇ ਵਿੱਚ ਸੀ ਸਟਰਗਲ। ਓਕੇ, ਸੋ 1625 ਤੋਂ ਆਪਾਂ ਥੋੜਾ ਜਿਹਾ ਮੈਂ ਬਰੀਫਲੀ ਉੱਪਰ ਤੋਂ ਲਿਖ ਦਿੱਤਾ ਸੀ। 1625 ਦੇ ਵਿੱਚ when Charles I became the king, Charles I, he was, ਉਹ ਕੀ ਨੇ, he supported in a sense Roman Catholics. Roman Catholics support ਕਰਦੇ ਸੀ, but in those days the majority in the court, ਜਿਹੜੀ ਕੋਰਟ ਦੇ ਵਿੱਚ majority ਸੀ ਉਹ ਕਿੰਨਾਂ ਦੀ ਸੀ? The majority of was Puritans. Puritans ਦੀ majority ਹੋਣ ਕਰਕੇ Charles I had to suffer, and that's why I told you that under the influence of Puritans, theaters were closed down in 1642, which stopped the printing of even of John Milton's works. John Milton ਦੇ works ਸੀ ਉਹਨਾਂ ਦੀ ਵੀ ਪ੍ਰਿੰਟਿੰਗ ਰੁਕ ਜਾਂਦੀ ਹੈ ਕਿਸੇ ਦੀ ਵਜ੍ਹਾ ਕਰਕੇ। when in 1642 the theaters were closed down, ਹੈ ਨਾ। ਜੌਨ ਮਿਲਟਨ ਦੇ ਤੇ ਉਸਦੇ ਖਿਲਾਫ ਉਹਨਾਂ ਨੇ ਕਿਹੜਾ ਵਰਕ ਲਿਖਿਆ ਸੀ? ਨਰਿੰਦਰ, can you please tell me which was published, which work was published to against the banning of theaters in 1642? ਨਰਿੰਦਰ Sir. ਜੀ ਜੀ, ਜੌਨ ਮਿਲਟਨ ਦਾ ਕਿਹੜਾ ਵਰਕ ਸੀ ਜਿਸ ਦੇ ਵਿੱਚ ਇਹ ਅਪੋਜ਼ ਕਰਦੇ ਨੇ ਥੀਏਟਰਸ ਦੀ ਕਲੋਜ਼ਿੰਗ ਨੂੰ 1642 ਦੇ ਵਿੱਚ? Sir, mind ਚ ਨਹੀਂ ਆ ਰਿਹਾ। ਗਰਿਮਾ ਮੈਮ, ਨਿਸ਼ਾ ਮੈਮ, anyone? Okay, so this is why I said that you guys are not studying. You people are not studying. You must study. You must pay heed to study. ਦੇਖੋ ਤੁਸੀਂ ਇਹ ਨਾ ਸੋਚਿਆ ਕਰੋ ਵੀ ਸਰ ਨੇ ਕਰਾਈ ਦੇਣਾ ਮੈਂ ਕਰਵਾ ਦੂੰਗਾ, ਨੋ ਇਸ਼ੂ, ਬਟ ਤੁਸੀਂ ਆਪਣਾ ਤਾਂ ਹਾਰਡ ਵਰਕ ਤਾਂ ਦਿਖਾਓ ਨਾ। ਓਕੇ, ਸੋ ਐਨੀਵੇਜ਼ the work was Areopagitica, ਹੈ ਨਾ। ਤੁਹਾਨੂੰ ਦੱਸ ਕੇ ਹਟਿਆ ਮੈਂ ਕਿ ਤਾਂ ਜਦੋਂ ਹੁਣ that period ਸੀ ਜਿਹੜਾ ਹੈ ਨਾ 1642 ਤੋਂ ਬਾਅਦ ਇੱਕ ਸਿਵਲ ਵਾਰ ਦਾ ਪੀਰੀਅਡ ਚੱਲ ਪੈਂਦਾ। 16 ਲੇਟ ਜਿਹੜੇ 1640s ਲੇਟ 1640s ਦੇ ਵਿੱਚ ਕੀ ਹੈਗਾ, ਕਿਤੇ ਨਾ ਕਿਤੇ ਇੱਕ ਤਰੀਕੇ ਦੀ ਸਿਵਲ ਵਾਰ ਚੱਲ ਪਈ ਹੈ। ਸਿਵਲ ਵਾਰ, you understand that there were half of the people were on one side and half of the people were on the other side. One of ਜਿਹੜੇ ਇੱਕ ਸਾਈਡ ਸੀ ਕਿਸੇ ਨੂੰ ਸਪੋਰਟ ਕਰ ਰਹੀ ਸੀ, one of the sides was supporting the king, and other ones were supporting the Puritans ਨੂੰ, Protestants ਨੂੰ support ਕਰ ਰਹੇ ਸੀ। Okay, so civil war ਕੀ ਹੁੰਦੀ ਹੈਗੀ in 1651? the civil war ends and Charles I, he is executed, he is killed in a sense, ਉਸਨੂੰ ਖਤਮ ਕਰ ਦਿੱਤਾ ਜਾਂਦਾ ਚਾਰਲਸ I, and Charles II, he flees to France. ਚਾਰਲਸ II ਨੇ ਜੋ ਫਰਾਂਸ ਚਲੇ ਜਾਂਦੇ ਨੇ, ਠੀਕ ਹੈ ਵੀ, ਚਾਰਲਸ II ਨੇ ਉਹ ਫਰਾਂਸ ਚਲੇ ਜਾਂਦੇ ਨੇ। So in 1658 Oliver Cromwell died. Oliver, who was Oliver Cromwell? Cromwell was the head of Protestants.
ਜਿਹੜਾ ਕਿ ਪਿਓਰੀਟਨਸ ਨੂੰ ਲੀਡ ਕਰਦੇ ਸੀ। ਤਾਂ ਹੁਣ ਜੋ ਪਿਓਰੀਟਨਸ ਦੇ ਕਿੰਗ ਦੀ ਡੈਥ ਹੋ ਗਈ ਇੱਕ ਤਰੀਕੇ ਨਾਲ, ਹਨਾ, ਆਪਾਂ ਉਹਨੂੰ ਕਿੰਗ ਮੰਨ ਲਓ, ਚਾਹੇ ਹਨਾ ਤੁਸੀਂ ਉਸਨੂੰ ਕਰਾਊਨ, ਕਿਉਂਕਿ ਵੈਸੇ ਉਹ ਕਰਾਊਨ ਦੇ ਆਈਡੀਆ ਨੂੰ ਅਪੋਜ਼ ਕਰਦੇ ਸੀ ਵੈਸੇ ਤਾਂ, ਜੇ ਆਪਾਂ ਦੇਖੀਏ ਨਾ, ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਜਾ, ਸੌਰੀ, ਵੈਨ ਹੀ ਡਾਈਜ਼, ਜਦੋਂ ਓਲੀਵਰ ਕ੍ਰੋਮਵੈਲ ਨੇ, ਵੈਨ ਹੀ ਡਾਈਜ਼ ਐਂਡ ਹਿਜ਼ ਸਨ ਵਾਜ਼ ਨਾਟ ਐਲੀਜੀਬਲ, ਉਹਦਾ ਸਨ ਐਲੀਜੀਬਲ ਨਹੀਂ ਸੀ, ਸੋ ਕੋਈ ਕਿੰਗ ਨਹੀਂ ਸੀਗਾ। ਬਿਸਾਈਡਸ ਇਟ the public was also fed up with the extremities of Puritans. Puritans ਜਿਹੜੇ ਐਕਸਟ੍ਰੀਮਿਟੀਜ਼ ਕੱਟੜਤਾ ਦਿਖਾ ਰਹੇ ਸੀ, ਤੁਹਾਨੂੰ ਦੱਸ ਕੇ ਨਾ ਕਿ ਜਿਵੇਂ 1642 ਦੇ ਵਿੱਚ ਉਹਨਾਂ ਨੇ ਥੀਏਟਰਸ ਬੈਨ ਕਰਤਾ, ਲੋਕ ਉਹਨਾਂ ਤੋਂ ਅੱਕ ਚੁੱਕੇ ਸੀ ਇੱਕ ਤਰੀਕੇ ਨਾਲ, ਬੜੀ ਥੋੜੇ ਜਿਹੇ ਟਾਈਮ ਦੇ ਵਿੱਚ ਹੀ, ਕਿਉਂਕਿ ਬਹੁਤ ਸਾਰੀ ਚੀਜ਼ਾਂ ਨੂੰ ਅਪੋਜ਼ ਕਰ ਰਹੇ ਸੀ, ਲਾਈਕ ਰੋਮਨ ਕੈਥੋਲਿਕਸ ਦੇ ਜ਼ਿਆਦਾ ਹੀ ਖਿਲਾਫ ਜਾ ਰਹੇ ਸੀਗੇ ਇਨ ਸੈਂਸ, ਕੋਈ ਵੀ ਇਸ ਤਰੀਕੇ ਦੇ ਬਿੱਲ ਪਾਸ ਕਰਨੇ ਕਿ ਕੋਈ ਵੀ ਜਿਹੜਾ ਰੋਮਨ ਕੈਥੋਲਿਕਸ ਨੇ ਕਿਸੇ ਵੀ ਵੱਡੀ ਜਿਹੜੀ ਪੋਸਟ ਹੈ ਹਨਾ, ਵੱਡੀ ਸਰਵਿਸ ਦੇ ਵਿੱਚ ਨਾ ਹੋਵੇ, ਸਾਰੇ ਪਾਸੇ ਉਹਨਾਂ ਤੋਂ ਉਹਨੂੰ ਰਿਮੂਵ ਕੀਤਾ ਜਾ ਰਿਹਾ ਸੀ। ਸੋ ਦੇਰ ਵਾਜ਼ ਅ ਪੋਲਰਾਈਜੇਸ਼ਨ ਕਰ ਰਹੇ ਸੀ ਇੱਕ ਤਰੀਕੇ ਨਾਲ ਉਹ, ਓਕੇ, ਸਾਰੇ ਇੰਸਟੀਟਿਊਸ਼ਨਸ ਨੂੰ ਆਪਦੇ ਕੰਟਰੋਲ ਚ ਲੈ ਰਹੇ ਸੀ। ਸੋ ਓਬਵੀਅਸਲੀ ਦੂਸਰੀ ਵੀ ਪਾਰਟੀ ਵੀ ਸੀ ਜਿਹੜੀ ਕੀ ਸੀ, ਉਹ ਵੀ ਏਦਾਂ ਹੀ ਕਰ ਰਹੀ ਸੀ। ਓਕੇ, ਸੋ ਇਸ ਤਰੀਕੇ ਜਿਹੜਾ ਇਹਨਾਂ ਦੇ ਵਿੱਚ ਕਨਫਲਿਕਟ ਸੀਗਾ, ਇਹਨਾਂ ਨੇ ਦੋ ਪਾਰਟੀਜ਼ ਨੂੰ ਕ੍ਰੀਏਟ ਕੀਤਾ ਵੀ, ਠੀਕ ਹੈ, ਦੋ ਪਾਰਟੀਜ਼ ਹੋਣ ਦੇ ਵਿੱਚ ਆਉਂਦੇ ਨੇ, ਇੱਥੇ ਮੈਂ ਲਿਖਿਆ ਨਹੀਂ, ਤੁਸੀਂ ਨੋਟ ਕਰ ਲਓ। One of them is Tories and the other one is Whigs. Tories, T-O-R-E-S, Tories, and the other one is Whigs, W-H-I-G-S. So the Tories, oh, ਲਿਖ ਦਿੱਤਾ, sorry ਮੈਂ, so 1660 ਦੇ ਵਿੱਚ ਕੀ ਹੁੰਦਾਗਾ, ਚਾਰਲਸ ਟੂ he becomes the king because 1658 ਦੇ ਵਿੱਚ ਓਲੀਵਰ ਕ੍ਰੋਮਵੈਲ ਦੀ ਡੈਥ ਹੋ ਜਾਂਦੀ ਹੈ। ਸੋ ਚਾਰਲਸ ਟੂ he finds the right opportunity, ਉਸਨੂੰ ਇੱਕ ਸਹੀ opportunity ਮਿਲ ਗਈ ਹੈ। so seeing the right opportunity he attacks England again. ਫਰਾਂਸ ਚਲਾ ਗਿਆ ਸੀ, ਬਟ ਉੱਥੋਂ ਉਹ ਕੀ ਨੇ, ਇੰਗਲੈਂਡ ਤੇ ਅਟੈਕ ਕਰ ਲੈਂਦੇ ਨੇ। and that is why ਜਿਹੜਾ ਪੀਰੀਅਡ ਹੈ 1660 ਤੋਂ ਲੈ ਕੇ 1688 ਤੱਕ ਦਾ ਜੋ ਪੀਰੀਅਡ ਹੈ, ਉਸਨੂੰ ਰੈਸਟੋਰੇਸ਼ਨ ਪੀਰੀਅਡ ਕਹਿੰਦੇ, ਵੀ ਰੀਸਟੋਰੇਸ਼ਨ ਹੋ ਗਈ ਇੱਕ ਤਰੀਕੇ ਨਾਲ, ਹਨਾ, ਰੀਸਟੋਰੇਸ਼ਨ, ਵੀ ਇੱਕ ਤਰੀਕੇ ਨਾਲ ਜਿਹੜੀ ਚੀਜ਼ ਖੋਈ ਗਈ ਸੀ ਦੁਬਾਰਾ ਉਸਨੂੰ ਮਿਲ ਗਈ ਹੈ, ਰੀਸਟੋਰੇਸ਼ਨ। ਓਕੇ, ਇਸੇ ਕਰਕੇ ਉਹ ਪੀਰੀਅਡ ਨੂੰ ਰੀਸਟੋਰੇਸ਼ਨ ਕਿਹਾ ਜਾਂਦਾ। ਤੁਹਾਨੂੰ ਕਈ ਵਾਰ ਪੁੱਛ ਲੈਂਦੇ ਨੇ, ਕੁਐਸਚਨ ਆ ਜਾਂਦਾਗਾ, ਤਾਂ ਰੀਸਟੋਰੇਸ਼ਨ ਕਿਉਂ ਹੋਈ ਹੈ? ਕਿਉਂਕਿ ਚਾਰਲਸ ਟੂ ਦੇਖੋ, ਚਾਰਲਸ 1 ਨੂੰ ਉਹ ਗੱਦੀ ਬਿਲੋਂਗ ਕਰਦੀ ਸੀ ਚਾਰਲਸ 2 ਦੀ ਫੈਮਿਲੀ ਚੋਂ ਹੀ, ਤਾਂ ਉਸੇ ਕੋਲੇ ਵਾਪਸ ਉਹ ਰੀਸਟੋਰ ਹੋ ਗਈ ਹੈ। Okay, so the tension between the king and the parliament gave birth to Tories and Whigs. So king ਤੇ parliament ਦੇ ਵਿੱਚ ਜੋ ਪ੍ਰੋਬਲਮ ਸੀਗੀ, ਟੈਨਸ਼ਨ ਚੱਲ ਰਹੀ ਸੀ, ਉਸ ਤੋਂ ਕਿਹੜੀਆਂ ਦੋ ਪਾਰਟੀਆਂ ਕ੍ਰੀਏਟ ਹੋ ਜਾਂਦੇ ਨੇ ਪਾਰਲੀਮੈਂਟ ਦੇ ਵਿੱਚ, Tories and Whigs. So the Tories are the ones who support monarchy. ਜਿਹੜੇ ਕਿੰਗਸ ਨੂੰ ਸਪੋਰਟ ਕਰਦੇ ਨੇ, ਮੋਨਾਰਕੀ ਨੂੰ ਸਪੋਰਟ ਕਰਦੇ ਨੇ, ਉਹ ਨੇ Tories. And the other one is Whigs. ਇਸ ਚੋਂ ਡਾਇਰੈਕਟਲੀ ਵੀ ਕੁਐਸਚਨ ਆ ਸਕਦਾ ਵੀ ਹਿਸਟਰੀ ਚੋਂ, ਨੋ ਇਸ਼ੂਜ਼, ਬਟ ਤੁਹਾਨੂੰ ਡਰਾਈਡਨ ਦੇ ਵਿੱਚ ਤਾਂ ਪੂਰਾ ਹੈਲਪ ਕਰਨਾ ਹੀ ਕਰਨਾ, ਵੈਸੇ ਤਾਂ ਸਾਰੇ ਕਿਤੇ ਤੁਹਾਨੂੰ ਹੈਲਪ ਕਰੇਗਾ। ਆਈ ਥਿੰਕ ਨੈਟ ਜਾਂ ਕਿਤੇ ਵੀ ਕੋਈ ਵੀ ਐਗਜ਼ਾਮ ਦੇਓਗੇ, ਬੀਟ ਸੈਟ, ਟੈਟ, ਨੈਟ ਔਰ ਵਟਐਵਰ, ਕੋਈ ਵੀ ਸਟੇਟ ਐਲੀਜੀਬਿਲਿਟੀ ਐਗਜ਼ਾਮ ਹੈ, ਉਹਦੇ ਵਿੱਚ ਕਿਤੇ ਵੀ ਕੋਈ ਵੀ ਕੁਐਸਚਨ ਹੋਊਗਾ, ਤੁਸੀਂ ਇਸ ਚੋਂ ਹੈਂਡਲ ਕਰ ਲਓਗੇ, ਕਿਉਂਕਿ ਇਸੇ ਚ ਹੀ ਆਊਗਾ ਵੀ। ਓਕੇ, ਨਾਟ ਈਵਨ ਨੈਟ, ਠੀਕ ਹੈ। ਤਾਂ ਤੁਹਾਨੂੰ ਮੈਂ ਥੋੜਾ ਇਸੇ ਕਰਕੇ ਬਰੀਫਲੀ ਦੱਸ ਰਿਹਾਗਾ, ਥੋੜਾ ਈਜ਼ੀ ਕਰਕੇ। So Tories are the ones who support monarchy, and the Whigs ਕੀ ਨੇ, they challenge king's agenda and his priorities. ਉਹ ਕਿੰਗ ਦੇ ਏਜੰਡਾ ਨੂੰ ਤੇ ਕਿੰਗ ਦੇ ਜੋ ਪ੍ਰਾਇੋਰਟੀਜ਼ ਨੇ ਕਿੰਗ ਦੀਆਂ ਹਨਾ, ਉਹਨਾਂ ਦੇ ਖਿਲਾਫ ਨੇ। ਓਕੇ, ਸੋ ਕੌਣ ਨੇ ਉਹਨਾਂ ਦੇ ਖਿਲਾਫ? As I told you, Whigs. Tories are the ones who support monarchy, ਜੋ kings ਨੂੰ support ਕਰਦੇ ਹਨ, and the Whigs are the ones who are against king's agenda, ਜੋ king ਦੇ ਏਜੰਡਾ ਦੇ ਖਿਲਾਫ ਨੇ। So 1660 ਦੇ ਵਿੱਚ ਚਾਰਲਸ ਟੂ he becomes the king. He was a secret Roman Catholic. ਦੇਖੋ ਚਾਰਲਸ 1 ਕੀ ਕਿਤੇ ਨਾ ਕਿਤੇ ਇਹਨੇ ਐਕਸਟ੍ਰੀਮਿਸਟ ਹੈ ਨਹੀਂ ਸੀਗੇ, ਬਟ ਚਾਰਲਸ 2 ਨੇ he was a secret Roman Catholic, but seeing the majority of Protestants, seeing the majority of Puritans, he became Protestant. ਤਾਂ ਪ੍ਰੋਟੈਸਟੈਂਟ ਬਣ ਜਾਂਦੇ ਨੇ, ਬਲਕਿ ਪ੍ਰੋਟੈਸਟਿਕ ਰਿਲੀਜੀਅਸ ਸੈਕਟ ਆ ਬਈ, ਠੀਕ ਹੈ, ਜਿਹੜੇ ਕਿ ਚਰਚ ਦੇ ਵਿੱਚ ਬਿਲੀਵ ਨਹੀਂ ਕਰਦੇ, ਗੋਡ ਦੇ ਵਿੱਚ ਜ਼ਰੂਰ ਬਿਲੀਵ ਕਰਦੇ ਨੇ, ਦੇ ਬਿਲੀਵ ਇਨ ਦਾ ਟ੍ਰਿਨਿਟੀ, ਜੋ ਟ੍ਰਿਨਿਟੀ ਦਾ ਕਨਸੈਪਟ ਆ ਉਹਦੇ ਵਿੱਚ ਬਿਲੀਵ ਕਰਦੇ ਨੇ। ਓਕੇ, ਸੋ ਲੈਟਸ ਮੂਵ ਅਹੈਡ। ਤਾਂ ਹੁਣ ਕੀ ਹੈ ਬਈ, ਦੇਖੋ ਹਨਾ, ਤੇ ਇਸ ਤੋਂ ਬਾਅਦ ਤੁਰੰਤ ਉਹ ਲਾਜ਼ ਬਣਾਉਣੇ ਸ਼ੁਰੂ ਕਰਦੇ ਨੇ, ਆਪਦੇ ਕੰਟਰੋਲ ਚ ਲੈਂਦੇ ਨੇ ਚੀਜ਼ਾਂ ਨੂੰ, ਜਿਸ ਦੇ ਨਾਲ ਕਿ ਵਿਗਸ ਵੀਕ ਹੁੰਦੇ ਨੇ, ਤਾਂ ਉਹ ਵੀ ਇਹਨਾਂ ਦੇ ਖਿਲਾਫ ਕੁਛ ਨਾ ਕੁਛ ਜੋ ਐਕਟੀਵਿਟੀਜ਼ ਕਰਦੇ ਰਹਿੰਦੇ ਨੇ।
ਇਸ ਤੋਂ ਇਲਾਵਾ ਇੱਕ ਕੁਝ ਕੁ ਸਾਲ ਪਾਸ ਹੁੰਦੇ ਨੇ, ਈਜ਼ੀਲੀ ਪਾਸ ਹੁੰਦੇ ਨੇ, ਸਹੀ ਪਾਸ ਹੁੰਦੇ ਨੇ, ਹਨਾ। 1665 ਦੇ ਵਿੱਚ ਪਲੇਗ ਵੀ ਆਉਂਦਾ ਹੈ, देयर वाज एन आउटब्रेक ऑफ प्लेग। ਇਹ ਚੀਜ਼ ਵੀ ਯਾਦ ਰੱਖੋ ਵੀ ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ, ਕਿਉਂਕਿ ਇਸ ਨਾਲ ਵੀ ਡਰਾਈਡਨ ਦਾ ਇੱਕ ਵਰਕ ਡੀਲ ਕਰਦਾ ਹੈ। ਕਿਉਂਕਿ देयर वाज अ ग्रेट फायर ऑफ लंडन एज वेल, ਉਹ ਵੀ ਚੀਜ਼ ਕਿਸੇ ਇਹਨਾਂ ਸਾਲਾਂ ਦੇ ਵਿੱਚ ਹੀ ਹੁੰਦੀ ਹੈਗੀ। ਸੋ ਉਹਨਾਂ ਦਿਨਾਂ ਦੇ ਵਿੱਚ ਕੀ ਸੀ, देयर वाज अ कन्फ्लिक्ट एज आई टोल्ड यू, जो कन्फ्लिक्ट ਉਹ ਚੱਲਦਾ ਰਹਿੰਦਾ, ਕਿਤੇ ਘਟ ਜਾਂਦਾ ਕਿਤੇ ਵੱਧ ਜਾਂਦਾ ਹੈ ਨਾ, ਦੋਨਾਂ ਦੇ ਵਿੱਚ, ਟੋਰੀਜ਼ ਐਂਡ ਵਿਗਸ ਦੇ ਵਿੱਚ। ਸੋ ਚਾਰਲਸ ਟੂ, ਹੀ ਹੈਡ ਐਨ ਇਲੈਜੀਟੀਮੇਟ ਸਨ, ਉਸਦਾ ਇੱਕ ਇਲੈਜੀਟੀਮੇਟ ਸਨ ਸੀ। ਓਕੇ, ਇਲੈਜੀਟੀਮੇਟ ਸਨ ਸੀ ਉਹਨਾਂ ਦਾ। ਉਸਨੂੰ ਕੀ ਨੇ, ਜਿਸ ਦਾ ਨਾਮ ਹੈ ਜੇਮਸ ਟੂ, ਨਾਟ ਜੇਮਸ ਟੂ, ਸੌਰੀ, ਜੇਮਸ ਟੂ ਕੀ ਹੈਗਾ, ਇਹਨਾਂ ਦੇ ਇੱਕ ਬ੍ਰਦਰ ਨੇ ਚਾਰਲਸ ਟੂ ਦੇ। ਓਕੇ, ਤੇ ਇੱਕ ਉਹਨਾਂ ਦੇ ਜੋ ਕਲੈਸ਼ ਚੱਲ ਰਿਹਾ ਦੋਨਾਂ ਦੇ ਵਿੱਚ, ਤਾਂ ਉਹ ਇੱਕ ਤਰੀਕੇ ਨਾਲ ਜਿਹੜੇ ਵਿਗਸ ਨੇ ਉਹ ਵਿਲ ਲੈ ਕੇ ਆਉਂਦੇ ਨੇ, ਦਾ ਐਕਸਕਲੂਜਨ ਵਿਲ। ਉਹ ਕਿਨੇ, ਉਹ ਚਾਹੁੰਦੇ ਨੇ ਵੀ ਜਿਹੜਾ ਜੇਮਸ ਟੂ ਆ ਉਹ ਨਾ ਕਿੰਗ ਬਣੇ, ਇਸ ਤੋਂ ਬਾਅਦ ਜਿਸ ਨੇ ਕਿੰਗ ਬਣਨਾ ਜੇਮਸ ਟੂ, ਬਿਕੋਜ਼ ਹੀ ਇਜ਼ ਐਨ ਐਕਸਟਰੀਮਿਸਟ। ਉਹ ਇੱਕ ਐਕਸਟਰੀਮਿਸਟ ਹੈ, ਰੋਮਨ ਕੈਥੋਲਿਕ ਐਕਸਟਰੀਮਿਸਟ ਹੈ। ਸੋ ਵਿਗਸ ਵੁਡਨਟ ਲਾਈਕ ਇਟ, ਕਿਉਂਕਿ ਉਹ ਬਿਲਕੁਲ ਹੀ ਹੋਰ ਸੈਕਟ ਨੂੰ ਬਿਲੋਂਗ ਕਰਦਾ, ਉਹਨਾਂ ਦੇ ਰਿਲੀਜਨ ਨੂੰ, ਤਾਂ ਇਸ ਦੀ ਵਜ੍ਹਾ ਕਰਕੇ ਬਲੱਡ ਸ਼ੈਡ ਵੀ ਹੁੰਦਾ ਹੈ, ਤੇ ਉਸ ਦੇ ਖਿਲਾਫ ਉਹ ਹੁੰਦੇ ਰਹਿੰਦੇ ਨੇ ਟੋਟਲੀ। Okay, so when in 16 ਉਸ ਤੋਂ ਬਿੱਲ ਵਗੈਰਾ ਲੈ ਕੇ ਆਉਂਦੇ ਨੇ, but in 1685 when Charles II dies, obviously who was supposed to be the king? James II। ਉਹ ਕੀ ਜਿਹੜੇ ਪ੍ਰੋਟੈਸਟੈਂਟ ਸੀ ਉਹ ਕਿਸ ਨੂੰ ਸਪੋਰਟ ਕਰ ਰਹੇ ਸੀ, ਪੈਰਿਟਨ ਸੀ, ਉਹ ਸਪੋਰਟ ਕਰ ਰਹੇ ਸੀ ਚਾਰਲਸ II ਦਾ ਜੋ ਇਲੈਜੀਟੀਮੇਟ ਸਨ ਆਗਾ, ਉਸ ਨੂੰ ਉਹ ਸਪੋਰਟ ਕਰ ਰਹੇ ਸੀ ਕਿ ਉਹ ਕਿੰਗ ਬਣੇ। ਬਟ ਹੀ ਡਜ਼ਨਟ ਵਾਂਟ ਹਿਮ ਟੂ ਬੀ ਦ ਕਿੰਗ। ਉਹ ਨਹੀਂ ਚਾਹੁੰਦੇ ਕਿ ਜੋ ਕਿੰਗ ਹੈ ਉਹ ਕੌਣ ਬਣੇ, ਚਾਰਲਸ ਟੂ ਦਾ ਜੋ ਇਲੈਜੀਟੀਮੇਟ ਸਨ। ਓਕੇ, ਸੋ ਇਸ ਤੋਂ ਬਾਅਦ ਤੁਰੰਤ ਕੀ ਆ ਉਹ ਫਰਾਂਸ, ਸੌਰੀ ਜੋ ਡੱਚ ਹੈ, ਡੱਚ ਕੋਲੇ ਰਿਕੁਐਸਟ ਕਰਦੇ ਨੇ, ਡੱਚ ਦੇ ਕਿੰਗ ਨੇ ਜੋ ਵਿਲੀਅਮ III, ਉਹਨਾਂ ਨੂੰ ਕਹਿੰਦੇ ਨੇ ਕਿ ਅਟੈਕ ਕਰੋ ਇਹਨਾਂ ਤੇ। ਚਲੋ ਇਹ ਸਾਰੇ ਚੀਜ਼ਾਂ ਤੁਹਾਡੇ ਨਾਲ ਜ਼ਿਆਦਾ ਡੀਲ ਨਹੀਂ ਕਰਦੇ, ਵੈਸੇ ਸਿੰਪਲੀ ਇੰਨਾ ਰੀਡ ਕਰ ਲਓ, ਠੀਕ ਹੈ, ਉਹ ਬਾਅਦ ਦੇ ਵਿੱਚ ਹੋਰ ਵੀ ਐਕਸਪਲੇਨ ਹੋ ਜਾਏਗਾ। ਸੋ ਦੈਟ ਇਜ਼ ਇਨਫ ਫॉर ਨਾਓ। So let's move to the author. So about the author, as I have written there, he was a born Puritan. Religion, a time-serving maneuver for him. As I have written there, that he was a born Puritan. ਉਹ ਦੇਖੋ Puritan ਸੀਗੇ ਵੀ, but ਤੁਸੀਂ ਦੇਖੋਗੇ ਇਹਨਾਂ ਦੀ ਲਾਈਫ ਦੇ ਵਿੱਚ that religion has always been a time-serving maneuver for him. ਇੱਕ ਸਮੇਂ ਦੇ ਅਕੋਰਡਿੰਗ ਉਹ ਦੇਖ ਲੈਂਦੇ ਸੀ, ਆਪਦਾ ਰਿਲੀਜਨ ਚੇਂਜ ਕਰਦੇ ਰਹਿੰਦੇ ਸੀਗੇ। ਕੌਣ? ਜੌਨ ਡਰਾਈਡਨ। ਉਸਦਾ ਉਹਨਾਂ ਦਾ ਫੋਕਸ ਇਹ ਨਹੀਂ ਸੀ ਕਿ ਉਹ ਕਿਸੇ ਰਿਲੀਜਨ ਨੂੰ ਬਿਲੋਂਗ ਕਰਦੇ ਨੇ ਜਾਂ ਨਹੀਂ ਕਰਦੇ। I also believe, I sincerely believe that he was not a religious person, but he used religion as a weapon. ਇੱਕ religion ਇੱਕ weapon ਦੇ ਤੌਰ ਤੇ use ਕਰਦੇ ਨੇ, as an instrument, ਇੱਕ instrument ਦੇ ਤੌਰ ਤੇ use ਕੀਤਾ to make him, to provide him all the prestigiousness, to provide him the prosperity, ਹਨਾ। ਤੇ ਇੱਕ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ, ਇਕਨੋਮਿਕ ਸਿਕਿਉਰਿਟੀ ਦਾ ਇੱਕ ਉਹਨਾਂ ਨੇ ਵੈਪਨ ਬਣਾ ਕੇ ਇੰਸਟਰੂਮੈਂਟ ਦੇ ਤੌਰ ਤੇ ਯੂਜ਼ ਕੀਤਾ ਰਿਲੀਜਨ। ਉਹ ਤੁਹਾਨੂੰ ਦੱਸਦੇ ਕਿਉਂ, ਕਿਉਂਕਿ ਉਹਨਾਂ ਦੇ ਵਿੱਚ ਜੋ ਪੋਇਟ ਸੀ ਉਹ ਸਰਕਾਰ ਦੇ ਇੱਕ ਤਰੀਕੇ ਨਾਲ, ਜਿਸ ਨੂੰ ਤੁਸੀਂ ਕਹਿੰਦੇ ਹੋ ਚਮਚੇ, ਉਹੀ ਸੀ। ਓਕੇ, so he switched side with the change in power, did not do it in 1688 and had to starve in his last days. So ਇਹ ਚੀਜ਼ ਮੈਂ ਬਾਅਦ ਚ ਤੁਹਾਨੂੰ ਕਲੀਅਰ ਕਰੂੰਗਾ ਜਦੋਂ ਆਪਾਂ ਲਾਸਟ ਤੇ ਜਾਵਾਂਗੇ, ਹੈ ਨਾ। ਸੋ ਜਦੋਂ ਵੀ ਪਾਵਰ ਦੇ ਵਿੱਚ ਚੇਂਜ ਹੁੰਦਾ ਸੀਗਾ, if the Puritans are ruling, he is supporting the Puritans, and if the Roman Catholics are supporting, ruling, you would find him supporting the Roman Catholics. It is as easy as that, है ना। ਸੋ ਇੰਨਾ ਈਜ਼ੀ ਚੀਜ਼ ਸਿੰਪਲ ਹੈ ਕਿ ਉਹ ਜਿਸ ਵੀ ਜੋ ਵੀ ਰੂਲ ਕਰ ਰਿਹਾ ਉਸਨੂੰ ਸਪੋਰਟ ਕਰ ਰਹੇ ਹੋਣਗੇ। ਹੀ ਯੂਜ਼ਡ ਹੀਰੋਇਕ ਕਪਲਟ ਮੋਸਟਲੀ, ਹੀਰੋਇਕ ਕਪਲਟ ਯੂਜ਼ ਕੀਤਾ ਉਹਨਾਂ ਨੇ ਮੋਸਟਲੀ। ਇਹ ਚੀਜ਼ ਨੋਟ ਕਰ ਲਓ ਵੀ, ਆਈ ਵੁੱਡ ਸੇ ਹੀਰੋਇਕ ਕਪਲਟ ਸਭ ਤੋਂ ਪਹਿਲਾਂ ਜਿਹੜੇ ਸਭ ਤੋਂ ਜ਼ਿਆਦਾ ਯੂਜ਼ ਕਰ ਰਹੇ ਨੇ, ਜਿਹੜੇ ਇਨੀਸ਼ੀਅਲ ਆਥਰਸ ਦੇ ਵਿੱਚੋਂ ਇਹੀ ਨੇ। ਆਫਟਰ ਦੈਟ ਯੂ ਵੁੱਡ ਫਾਈਂਡ ਅਲੈਗਜ਼ੈਂਡਰ ਪੋਪ ਯੂਜ਼ਿੰਗ ਇਟ ਦ ਮੋਸਟ, ਹੈ ਨਾ। ਸੋ ਡਾਕਟਰ ਜੌਨਸਨ ਕਾਲਡ ਹਿਮ ਦ ਫਾਦਰ ਆਫ ਇੰਗਲਿਸ਼ ਕ੍ਰਿਟਿਸਿਜ਼ਮ। ਉਹਨਾਂ ਨੇ, ਡਾਕਟਰ ਜੌਨਸਨ ਨੇ ਇਹਨਾਂ ਨੂੰ ਫਾਦਰ ਆਫ ਇੰਗਲਿਸ਼ ਕ੍ਰਿਟਿਸਿਜ਼ਮ ਕਿਹਾ ਹੈਗਾ, ਬਿਕੋਜ਼ Dryden found English poetry brick and left it a marble. He said that as well. ਉਹਨੇ ਇਹ ਚੀਜ਼ ਵੀ ਕਹੀ ਹੈ। ਇੰਗਲਿਸ਼ ਕ੍ਰਿਟਿਸਿਜ਼ਮ ਦੇ ਫਾਦਰ ਦਾ ਕਹਿਣ ਦਾ ਮਕਸਦ ਕੀ ਹੈਗਾ, that he provided English authors with the right reason, right logics
to oppose the ideas, the killing ideas of ancients. ਜਿਹੜੇ ancients the killing ideas ਜਿਹੜੇ ਕਹਿੰਦੇ ਸੀ ਕਿ ਤੁਸੀਂ ਏਦਾਂ we were more learned, we are better, and you are inferior. ਸੋ ਉਹਨਾਂ ਦੇ ਖਿਲਾਫ ਜੋ ਆਈਡੀਆਜ਼ ਸਟੈਂਡ ਕਰਦੇ ਨੇ, ਕਿਸ ਦੇ ਕਰਦੇ ਨੇ, ਸਭ ਤੋਂ ਪਹਿਲੇ ਤੇ ਉਹਨਾਂ ਦੇ ਖਿਲਾਫ ਲੜਦੇ ਨੇ ਤਾਂ ਉਹ ਨੇ ਆਪਣੇ ਜੌਨ ਡਰਾਈਡਨ। ਓਕੇ, ਹੀ ਵਾਜ਼ ਅ ਸਟਾਇਰਿਸਟ। ਉਹ ਸਟਾਇਰਿਸਟ ਨੇ, ਉਹਨਾਂ ਦੀ ਰਾਈਟਿੰਗ ਦੇ ਵਿੱਚ ਸਾਰੇ ਕਿਤੇ ਤੁਹਾਨੂੰ ਸਟਾਇਰ ਮਿਲੂਗਾ ਬਹੁਤ ਜ਼ਿਆਦਾ। ਤੇ ਸਟਾਇਰ ਵੀ ਕੀ ਸੀ, ਉਹ ਸਟਾਇਰ ਇੱਕ ਗਵਰਨਮੈਂਟਸ ਦੇ ਲਈ ਸਪੋਰਟ ਦੇ ਵਿੱਚ, ਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਐਨੀਮੀਜ਼ ਸੀ ਪ੍ਰੋਬੇਬਲੀ ਜਾਂ ਉਹਨਾਂ ਤੋਂ ਲਿਖਵਾਏ ਜਾਂਦੇ ਸੀ ਇੱਕ ਤਰੀਕੇ ਨਾਲ। ਹੀ ਬਿਕੇਮ ਪੋਇਟ ਲੌਰੀਏਟ ਇਨ 1668। ਪੋਇਟ ਲੌਰੀਏਟ ਜਿਸ ਨੂੰ ਨਹੀਂ ਪਤਾ, ਉਹ ਮੈਂ ਦੱਸਦਾ ਕਿ ਪੋਇਟ ਲੌਰੀਏਟ ਦੇ ਵਿੱਚ ਇੱਕ ਪੈਨਸ਼ਨ ਦਿੱਤੀ ਜਾਂਦੀ ਹੈ ਤੇ ਉਸਨੂੰ ਗਵਰਨਮੈਂਟ ਵੱਲੋਂ ਇੱਕ ਕਾਫੀ ਸਾਰੀ ਸਪੋਰਟ ਵੀ ਮਿਲਦੀ ਹੈ ਇਸ ਤੋਂ ਇਲਾਵਾ। ਸੋ ਗਵਰਨਮੈਂਟ ਵੱਲੋਂ ਸਪੋਰਟ ਮਿਲਦੀ ਹੈ, ਸੋ ਆਬਵੀਅਸਲੀ ਯੂਜੂਅਲੀ ਜਿਹੜੇ ਪੋਇਟ ਲੌਰੀਏਟਸ ਹੁੰਦੇ ਸੀ ਦੇ ਸਪੋਰਟਡ ਦਾ ਗਵਰਨਮੈਂਟ ਸੀ, ਐਂਡ ਦੇ ਟਰਾਈ ਟੂ justify even their extremities and their bad behavior and their bad policies as well. So ਜਿਹੜੀ ਵੀ ਚੀਜ਼ਾਂ ਖਰਾਬ ਹੁੰਦੀ ਸੀ ਉਹਨਾਂ ਨੂੰ ਵੀ ਉਹ ਜਸਟੀਫਾਈ ਕਰਨ ਦੇ ਲਈ ਅੱਗੇ ਹੁੰਦੇ ਸੀ ਕੌਣ, ਪੋਇਟ ਲੌਰੀਏਟਸ। So he became a historiographer of England in 1671. Just remember this thing. So the first work we have Heroic Stanzas in 1659. It was written at the death of Oliver Cromwell. See, who was Oliver Cromwell? As I told you, Oliver Cromwell कौन सी भाई? नरेंद्र मैम कौन सी Oliver Cromwell? हेलो जी जी हाँ, कौन सी Oliver Cromwell? सर, किंग ऑफ प्यूरिटन्स। हाँ, नॉट यू किंग ना को लीडर कह लो भी, ठीक है। ओके किंग ओके, को भी लीडर। थोड़ा जा सही वर्ड नहीं है, मैं ही शायद यूज करके ओके गलती ना। सो है ना, ओके सो ही वाज द लीडर ऑफ प्योरिटन्स। देखो ਹੁਣ ओके ਉਹਨਾਂ सर। ਦੇ ਵਾਸਤੇ ਹੀਰੋਇਕ ਸਟੈਂਜਾਸ ਲਿਖ ਰਹੇ ਨੇ ਉਹ, ਹੈ ਨਾ। ਸੋ just remember the title and remember the theme of the work, है ना, जिदा किस लिए लिखेगा बस इन्ना के याद रखो। there is no need to read anything else poetic ਜਿਹੜੀ ਉਹਨਾਂ ਦੇ ਲਈ ਕੁਝ ਲਾਈਨਸ ਲਿਖੇ ਨੇ ਇਹਨਾਂ ਨੇ ਓਲੀਵਰ ਕ੍ਰੋਮਵੈਲ ਦੇ ਲਈ। ਓਕੇ, ਐਸਟਰੀਆ ਰਿਡਕਸ। ਸੀ ਨਾਓ 1658 ਦੇ ਵਿੱਚ ਕੀ ਹੁੰਦਾ ਬਈ, ਤੁਹਾਨੂੰ ਦੱਸ ਕੇ ਹਟਿਆ ਸੀ, ਓਲੀਵਰ ਕ੍ਰੋਮਵੈਲ ਦੀ ਡੈਥ ਹੋ ਜਾਂਦੀ ਹੈਗੀ। ਸੋ ਹੀ ਰੋਟ ਦੈਟ ਇਨ 1659, ਹਨਾ। ਉਹਦੇ ਕੀ ਲਿਖਦੇ ਨੇ, ਹੀਰੋਇਕ ਸਟੈਂਜਾਸ। ਉਸ ਤੋਂ ਇੱਕ ਸਾਲ ਬਾਅਦ ਹੀ ਹੁਣ ਐਜ਼ ਇੰਗਲੈਂਡ ਹੈਜ਼ ਬੀਨ ਅਟੈਕਡ ਬਾਈ ਚਾਰਲਸ ਟੂ ਨੇ ਰਾਜ ਕਰਨਾ, ਰੂਲ ਕਰਨਾ ਸ਼ੁਰੂ ਕਰ ਦਿੱਤਾ। ਉੱਥੇ ਉਸਦੀ ਵਿਕਟਰੀ ਹੋ ਗਈ ਹੈ, ਉਸਨੂੰ ਟ੍ਰਾਇੰਫ ਮਿਲੀ ਹੈ। ਸੋ ਦਾ ਟਾਈਟਲ ਮੀਨਸ ਸਟਾਰ ਰੀਐਸਟੈਬਲਿਸ਼ਡ, ਕਿ ਜੋ ਸਟਾਰ ਹੈ ਮੀਨ ਚਾਰਲਸ 1 ਹੈ, ਚਾਰਲਸ 2 ਹੈ, ਉਹ ਰੀਐਸਟੈਬਲਿਸ਼ਡ ਹੋ ਗਿਆਗਾ, ਉਸਨੂੰ ਰੂਲ ਕਰਨ ਦਾ ਮੌਕਾ ਮਿਲ ਗਿਆ, ਉਹ ਦੁਬਾਰਾ ਤੋਂ ਰਿਸਟੋਰ ਕਰ ਰਿਹਾ। ਦੇਖੋ ਹੁਣ ਤੁਰੰਤ ਇਸਨੇ ਪਾਰਟੀ ਚੇਂਜ ਕਰ ਲਈ, ਹੈ ਨਾ। ਇਸੇ ਕਰਕੇ ਤੁਹਾਨੂੰ ਹਿਸਟਰੀ ਦੇ ਬਾਰੇ ਮੈਂ ਥੋੜਾ ਜਿਹਾ ਦੱਸਿਆ ਤੁਹਾਨੂੰ ਪਹਿਲਾਂ ਕਿ ਰਿਲੀਜਨ ਹੈਜ਼ ਆਲਵੇਜ਼ ਬੀਨ ਅ ਟਾਈਮ ਸਰਵਿੰਗ ਮਨੂਵਰੇ ਫॉर ਹਿਮ। ਦੇਖੋ ਜਿਹੜੇ ਵੀ ਦੋਨੋਂ ਸੈਕਟਰ, ਜੋ ਵੀ ਪਾਰਟੀ ਜਿਹੜੇ ਡਿਫਰੈਂਟ, ਉਹਨਾਂ ਚ ਰਿਲੀਜੀਅਸ ਸੈਕਟਰ ਦੇ ਵੀ ਉਹ ਨੇ, ਉਹਨਾਂ ਚ ਡਿਫਰੈਂਸਿਸ ਨੇਗੇ, ਹਨਾ, ਰਿਲੀਜੀਅਸ ਡਿਫਰੈਂਸਿਸ ਨੇ। ਤਾਂ ਉਸੇ ਤਰੀਕੇ ਨਾਲ ਉਹ ਵੀ ਕੀ ਕਰ ਰਹੇ ਨੇ, ਇਹ ਤੇ ਰਿਲੀਜਨ ਇੱਕ ਤਰੀਕੇ ਨਾਲ ਇੱਥੇ ਇੱਕ ਪਾਰਟੀ ਨੇ, ਇੱਕ ਤਰੀਕੇ ਨਾਲ ਰਿਲੀਜਨ ਵੀ ਚੇਂਜ ਕਰ ਰਹੇ ਨੇ, ਦੇਖੋ, ਹੈ ਨਾ। So it was written on the eve of restoration, celebrating the return of Charles II. Astrea Redux. The Astrea Redux title ਦਾ meaning ਯਾਦ ਰੱਖੋ ਵੀ star re-established. Okay, star re-established. Next, just remember the title and the theme of the work, that work. Remember the meaning of the title as well. On His Sacred Majesty, 1660. ਇਹਨਾਂ ਦੇ ਈਅਰ ਵੀ ਯਾ ਇੰਪੋਰਟੈਂਟ ਨੇ ਇਸ ਤਰੀਕੇ ਨਾਲ, ਹੈ ਨਾ। ਵੀ ਵੈਸੇ ਵਰਕ ਇੰਪੋਰਟੈਂਟ ਇਹਨੇ ਹੈ ਨੇ, ਜਿਸ ਟਾਈਟਲ ਤੇ ਥੋੜੀ ਇਨਫੋਰਮੇਸ਼ਨ ਇੰਪੋਰਟੈਂਟ ਹੈ, ਜਿੰਨੀ ਕਿ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਇੰਨੀ ਇੰਪੋਰਟੈਂਟ ਹੈ। ਬਸ ਇਸੇ ਚ ਕੁਐਸਚਨ ਆਊਗਾ, ਜੇ ਆਇਆ ਤਾਂ ਇਸੇ ਚ ਆਊਗਾ, ਨਹੀਂ ਜੇ ਇਹਨਾਂ ਚ ਨਹੀਂ ਆਇਆ ਤਾਂ ਫਿਰ ਇਹਨਾਂ ਚੋਂ ਕੋਈ ਹੋਰ ਇਦਾਂ ਦਾ ਕੁਐਸਚਨ ਆਊਗਾ ਜਿਹੜਾ ਤੁਹਾਨੂੰ ਇਸ ਤੋਂ ਬਾਹਰ ਆ ਜੇ। ਓਕੇ, On His Sacred Majesty, the work was published in 1660. It was written to celebrate Charles II's arrival. Charles II ਦੇ arrival ਨੂੰ, ਉਸਦੀ ਰੀਐਸਟੈਬਲਿਸ਼ਮੈਂਟ ਨੂੰ, ਉਸਦੀ ਰੈਸਟੋਰੇਸ਼ਨ ਨੂੰ ਸੈਲੀਬ੍ਰੇਟ ਕਰਨ ਦੇ ਲਈ ਇਹ ਵਰਕ ਵੀ ਕੀ ਹੈਗਾ, ਐਸਟਰੀਆ ਰਿਡਕਸ ਦੇ ਨਾਲ ਹੀ ਪਬਲਿਸ਼ ਕੀਤਾ ਜਾਂਦਾ। ਓਕੇ, ਸੋ ਨੈਕਸਟ ਵੀ ਹੈਵ ਸਮ ਅਦਰ ਵਰਕਸ ਬਾਈ ਹਿਮ। ਤੁਸੀਂ ਕਈ ਸਟੂਡੈਂਟਸ ਕਹਿੰਦੇ ਨੇ ਵੀ ਦੇਖੋ ਵੀ ਅਨਇੰਪੋਰਟੈਂਟ ਵਰਕਸ ਨੇ, ਤੁਸੀਂ ਸਰ ਵੀ ਉਹਨਾਂ ਨੂੰ ਬਾਅਦ ਦੇ ਵਿੱਚ ਕਰਾ ਦਿਆ ਕਰੋ, ਇੰਪੋਰਟੈਂਟ ਨੂੰ ਪਹਿਲਾਂ ਕਰਾ ਦਿਓ, ਬਟ ਦੈਟ ਇਜ਼ ਨਾਟ ਦ ਕੇਸ। ਦੇਰ ਇਜ਼ ਅ ਰੀਜ਼ਨ ਬਿਹਾਈਂਡ ਦੈਟ। ਇੱਕ ਰੀਜ਼ਨ ਹੁੰਦਾ, ਦੇਖੋ ਵੀ ਉਹਦਾ ਰੀਜ਼ਨ ਇਹ ਹੈਗਾ ਕਿ
sometimes they ask you, the questions are asked from the chronological order. ਕਈ ਵਾਰ ਇਦਾਂ ਮਤਲਬ ਤੁਹਾਨੂੰ ਨਾ 3-4 ਵਰਕਸ ਦੇ ਦੇਣ ਤੇ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ chronological order ਦੇ ਵਿੱਚ ਦੱਸੋ ਵੀ ਕਿਹੜੇ ਕਿਸ ਤਰੀਕੇ ਦਾ chronological order ਇਹਨਾਂ ਦਾ ਸਹੀ ਹੈ। ਆਰਡਰ ਦਿੱਤਾ ਹੁੰਦਾ ਤੇ ਉਸ ਤਰੀਕੇ ਨਾਲ ਉਹਨਾਂ ਦੇ ABCD ਨੈਟ 'ਚ ਕੁਐਸਚਨ ਆਉਂਦੇ ਨੇ। ਪਿਛਲੀ ਵਾਰ ਪਤਾ ਨਹੀਂ 1 ਜਾਂ 2 ਵਾਰ ਮੈਂ ਦੇਖੇ, 1 ਜਾਂ 2 ਕੁਐਸਚਨ ਉਹਦੇ ਵਿੱਚ ਵੀ ਆਏ ਨੇ। ਸੋ ਹਨਾ ਵੀ chronological order ਦੇ ਵਿੱਚੋਂ ਤਾਂ ਤੁਹਾਡੇ ਇਸ ਤਰੀਕੇ ਨਾਲ ਮਾਈਂਡ 'ਚ ਫਿਕਸ ਹੋ ਜਾਂਦਾ, ਆਪਣੇ ਇੱਕ ਤਰੀਕੇ ਨਾਲ ਮੈਨੂੰ ਮੈਮੋਰਾਈਜ਼ ਹੋ ਜਾਂਦਾ ਈਜ਼ੀਲੀ, ਹਨਾ ਆਪਾਂ ਨੂੰ ਸਮਝ ਜਾਂਦੇ ਆ ਕਿ ਇਹ ਵਰਕ ਪਹਿਲਾਂ ਆਪਾਂ ਕੀਤਾ ਸੀ ਦੇਖੋ ਲੈਕਚਰ ਦੇ ਵਿੱਚ, ਤੇ ਇਹ ਪਹਿਲਾਂ ਪਬਲਿਸ਼ ਹੋਣੇ ਬਾਅਦ ਦੇ ਵਿੱਚ ਪਬਲਿਸ਼ ਹੋਣੇ ਨਾ, ਕਈ ਵਾਰ ਆਪਾਂ ਪਬਲਿਕੇਸ਼ਨ ਡੇਟ ਨਹੀਂ ਯਾਦ ਰਹਿੰਦੀ ਆਪਣੇ। ਓਕੇ, ਤੇ ਤੁਸੀਂ ਵੀ ਨੋਟਸ ਇਦਾਂ ਹੀ ਬਣਾਉਣੇ ਨੇ। ਉਹ ਜੇ ਤੁਸੀਂ ਇਸ ਵੇ ਨਾਲ ਬਣਾ ਰਹੇ ਹੋ ਕਿ ਪਹਿਲਾਂ ਇੰਪੋਰਟੈਂਟ ਫਿਰ ਅਨਇੰਪੋਰਟੈਂਟ, ਦੈਟ ਇਜ਼ ਨਾਟ ਦ ਰਾਈਟ ਵੇ। ਓਕੇ, ਸਭ ਸੀਕੁਐਂਸ ਵਾਈਜ਼ ਚੱਲਣਾ ਚਾਹੀਦਾ ਕਿ ਤਾਂ ਆਥਰ ਇਸ ਤਰੀਕੇ ਨਾਲ ਇਦਾਂ ਦਾ ਲਿਖ ਰਿਹਾਗਾ। ਸੋ ਦੇਰ in that case you would also be able to find the gradual improvement in author's writing as well। ਜੋ gradual improvement ਹੁੰਦੀਆਂ ਨੇ ਉਸਦੇ theme changes ਹੁੰਦੇ ਨੇ, themes ਦੇ ਉਹ ਵੀ ਤੁਸੀਂ ਉਹਨਾਂ ਨੂੰ ਫੀਲ ਕਰ ਸਕੋਗੇ। ਓਕੇ, ਸੋ ਜੋ ਇਹਨਾਂ ਦੇ ਕੁਝ ਵਰਕਸ ਨੇ ਜਿਹੜੇ ਅਨਇੰਪੋਰਟੈਂਟ ਨੇ ਬਸ, ਬਟ ਦ ਟਾਈਟਲਸ ਆਰ ਇੰਪੋਰਟੈਂਟ। ਇਹਨਾਂ ਦੇ ਟਾਈਟਲ ਦੇਖੋ, ਇਹਨਾਂ ਦੇ ਟਾਈਟਲ ਚੋਂ ਕੁਐਸਚਨ ਆ ਚੁੱਕੇ ਨੇ। ਦ ਇੰਡੀਅਨ ਕੁਈਨ ਪੁੱਛਿਆ ਜਾ ਚੁੱਕਿਆ ਹੈ, ਦ ਇੰਡੀਅਨ ਇੰਪਰਰ ਪੁੱਛਿਆ ਜਾ ਚੁੱਕਿਆ ਹੈਗਾ, ਆਪਣਾ ਔਰੰਗਜ਼ੇਬ ਪੁੱਛਿਆ ਜਾ ਸਕਦਾ। ਇਸ ਤਰੀਕੇ ਦੇ ਕੁਐਸਚਨ ਦਾ ਜਾਂ ਦ ਵਾਈਲਡ ਗੈਲੈਂਟ ਨੈਟ 'ਚ ਵੀ ਪੁੱਛਿਆ ਜਾ ਚੁੱਕਿਆ ਹੈ ਨਾ, ਤੇ ਕੁਐਸਚਨਸ ਆ ਜਾਂਦੇ ਨੇ ਇਹਦੇ। ਜਸਟ ਰਿਮੈਂਬਰ ਦ ਟਾਈਟਲਸ ਟੂ ਦ ਲੇਡੀ ਕੈਸਲਮੈਨ, this is a poem of gallantry in which the women are praised for their bravery. The wild gallant, his first play. The rival ladies, it was also a well received play. The Indian Queen in 1664, it was written in collaboration with Sir Robert Howard। ਜੇ ਤੁਹਾਨੂੰ ਕੋਈ ਚੀਜ਼ ਇੰਪੋਰਟੈਂਟ ਲੱਗਦੀ ਤਾਂ ਲਿਖ ਲਿਆ ਕਰੋ। ਵੈਸੇ ਤੁਹਾਨੂੰ ਜੋ ਨੋਟਸ ਸੈਂਡ ਕਰਨਗੇ ਪੀਰੀਅਡ ਤੋਂ ਬਾਅਦ, ਜੋ ਆਪਣਾ ਕਲਾਸ ਲੱਗਣ ਤੋਂ ਬਾਅਦ ਹੈ ਨਾ, ਉਹ ਵੀ ਤੁਸੀਂ ਰੀਡ ਕਰਨਾ ਹੀ ਕਰਨਾ ਹੈ। Then we have the Indian Emperor, which was published in 1665. It is also a play। Okay, just remember the titles only। जिन्ना की information देती है that would suffice। इन्नी information बहुत है। So next work we have a bit more important than the previous ones। थोड़ा जो important है एक तरीके ना। The title of the work is Annus Mirabilis। Annus Mirabilis, the work was published in 1667। The title means an year of miracles। मैं सही कर ਦਿੱਤਾ ਸੀ ਇੱਥੇ ਵੀ, ਫੇਰ ਇਹ ਚਲੋ ਕੋਈ ਨਹੀਂ, ਸੌਰੀ। ਇੱਥੇ the title means an year of miracles, not any। okay, title ਦਾ meaning ਕੀ ਹੈ? an year of miracles। ਜੋ ਜਿਹੜਾ ਵਰਕ ਆ ਵੀ ਇਹ 1665 ਤੋਂ ਬਾਅਦ ਜੋ 1660 ਦਾ ਈਅਰ ਹੈ ਨਾ, ਉਸਦੇ ਉਸ ਬਾਰੇ ਵੀ ਗੱਲ ਕਰਦਾ। ਤੇ ਪਰ 1667 ਦੇ ਵਿੱਚ ਜੋ ਵੀ ਸਾਰੇ ਦੇ ਸਾਰੇ ਗੁੱਡ ਨਿਊਜ਼ ਹੋ ਰਹੀ, ਗੁੱਡ ਨਿਊਜ਼ ਚੰਗੀ ਚੀਜ਼ਾਂ ਹੋ ਰਹੀਆਂ ਨੇ, ਗੁੱਡ ਨਿਊਜ਼ ਮਿਲ ਰਹੀ ਨੇ, ਉਹਨਾਂ ਸਾਰੇ ਦੇ ਸਾਰੇ ਚੀਜ਼ਾਂ ਨੂੰ ਇਹ ਜਿਹੜਾ ਕੀ ਹੈਗਾ ਕਾਊਂਟ ਕਰਦਾ ਇਹ ਵਰਕ। ਓਕੇ, ਸੋ 1667 ਦੇ ਵਿੱਚ ਇੰਗਲਿਸ਼ ਨੇਵਲ ਵਿਕਟਰੀ ਹੁੰਦੀ ਹੈਗੀ ਡੱਚ ਦੀ ਫਲੀਟ ਦੇ ਉੱਪਰ। ਸੋ ਇਨ this way it also depicts the horrors of great fire in London in 1666। ਮੇਨਲੀ ਕਿਸੇ ਕਿਸ ਚੀਜ਼ ਤੇ ਇਹ ਦੀ ਪ੍ਰੇਜ਼ ਕਰ ਰਿਹਾ ਸੀ ਕਿ ਜੋ ਇੰਗਲਿਸ਼ ਨੇਵਲ ਵਿਕਟਰੀ ਹੈ, ਨੇਵਲ ਮੀਨਸ ਜੋ ਉਹਨਾਂ ਦੀ ਨੇਵੀ ਹੈਗੀ, ਨੇਵਲ ਫੋਰਸਸ ਨੇ, ਉਹ ਡੱਚ ਦੀ ਜੋ ਫਲੀਟ ਹੈ, ਡੱਚ ਜੋ ਆਰਮੀ ਹੈ, ਉਸਦੇ ਉੱਪਰ ਜਿੱਤ ਪ੍ਰਾਪਤ ਕਰਦੇ ਨੇ, ਵਿਕਟਰੀ ਮਿਲਦੀ ਹੈ ਇਹਨਾਂ ਨੂੰ। ਸੋ ਉਸ ਚੀਜ਼ ਨੂੰ ਕੀ ਹੈਗਾ ਸੈਲੀਬ੍ਰੇਟ ਕਰਨ ਦੇ ਲਈ ਇਹ ਵਰਕ ਲਿਖਿਆ ਗਿਆ ਸੀਗਾ। ਸੋ ਰਿਮੈਂਬਰ ਦ ਮੀਨਿੰਗ ਆਫ ਦ ਟਾਈਟਲ। ਇਸ 'ਚ ਵੀ ਤੁਹਾਨੂੰ ਕੁਐਸਚਨ ਆ ਸਕਦਾ ਬਈ, ਆਏਗਾ ਪਿਛਲੀ ਵਾਰ ਮੇਰੇ ਖਿਆਲ 'ਚ ਕਿਸੇ ਨਾ ਕਿਸੇ ਮਾਸਟਰ ਕੇਡਰ 'ਚ ਆਏਗਾ, ਨੈਟ 'ਚ ਤਾਂ ਕਾਫੀ ਵਾਰ ਆ ਚੁੱਕਿਆ। ਓਕੇ, ਸੋ ਯੂ ਮਸਟ ਰਿਮੈਂਬਰ ਦ ਪਬਲਿਕੇਸ਼ਨ ਡੇਟ ਐਜ਼ ਵੈਲ, ਕਿਉਂਕਿ ਕਿਤੇ ਨਾ ਕਿਤੇ ਹਿਸਟੋਰੀਕਲ ਸਿਗਨੀਫੀਕੈਂਸ ਹੈ ਵੀ। ਠੀਕ ਹੈ, ਬਾਕੀ ਤੁਹਾਨੂੰ ਆਥਰਸ ਦੇ ਵਿੱਚ ਮੈਂ ਨਹੀਂ ਕਹਿੰਦਾ ਹੁੰਦਾ ਕਿ ਪਬਲਿਕੇਸ਼ਨ ਡੇਟ ਯਾਦ ਰੱਖੋ। ਜਸਟ ਰਿਮੈਂਬਰ ਦ publication date of only important works, only of important works। but here you must remember the publication date of these works because they have some historical significance। ਕਿਉਂਕਿ ਹਿਸਟਰੀ ਨਾਲ ਰਿਲੇਟ ਕਰਦੇ ਨੇ ਸਾਰੇ ਸਾਰੇ ਵਰਕਸ, ਹੈ ਨਾ, ਤਾਂ ਉਹ ਇੱਕ ਤਰੀਕੇ ਨਾਲ ਇਨਡਾਇਰੈਕਟਲੀ ਉਹ ਚੀਜ਼ ਪੁੱਛ ਰਹੇ ਨੇ ਕਿ ਇਹ ਚੀਜ਼ ਕਦੋਂ ਹੋਈ, ਹੈ ਨਾ। ਸੋ ਐਨਸ ਮਿਰਾਬਲਸ। ਦੈਨ ਵੀ ਹੈਵ, ਇਹ ਦੇਖੋ ਵੀ ਇੱਥੇ ਥੋੜੇ ਜਿਹੇ ਫੌਂਟ ਛੋਟੇ ਨੇ, ਤੁਹਾਨੂੰ ਈਜ਼ੀਲੀ ਨਜ਼ਰ ਆ ਰਹੇ ਨੇ ਵਰਡ ਸਾਰੇ ਸਾਰੇ? Anyone please tell me? Sir, नजर आ रहे नहीं? Can you see it, Narinder? yes sir, yes sir। Yes। So the work we have is essay on dramatic poesy। वर्क इंपॉर्टेंट है, समझ आ रही है ना मेरी?
नरेंद्र समझ आ रही है मेरी? हाँ जी ज्यादा हाँ जी स्पीड सर। तो नहीं बोल रहे? नहीं नहीं सर नहीं। ओके, रिकॉर्ड भी हो रहा है वैसे, लेक्चर भी मिल जूगा ਜੇ ਤੁਹਾਨੂੰ ਕਿਤੇ ਕੋਈ ਇਸ਼ੂ ਹੋਵੇ ਤਾਂ, ਹੈ ਨਾ? So as on dramatic poesy, as Samuel Johnson says that he was the father of English criticism, English literary criticism. So father ਉਹਨਾਂ ਨੂੰ ਕਿਸ ਚੀਜ਼ ਕਰਕੇ ਕਹਿੰਦੇ ਨੇ? ਇਸੇ ਵਰਕ ਕਰਕੇ ਕਹਿੰਦੇ ਨੇ ਉਹਨਾਂ ਦੇ. It is his only monumental work in the field of criticism. Criticism ਦਾ work ਉਹਨਾਂ ਦਾ real work ਹੈ ਇਹ. There are 4 participants in the discussion. ਉਹਨਾਂ ਦੇ ਵਿੱਚ ਕੀ ਹੈਗਾ? ਇਹ ਜਿਹੜੇ 4 friends ਨੇ, ਜੋ ਯੂਜੀਨੀਅਸ ਹੈ, ਕ੍ਰਾਈਟਸ ਹੈ, ਲਿਜ਼ਾਈਡਸ ਹੈ ਤੇ ਨੀਐਂਡਰ ਹੈ. ਇਹਨਾਂ ਦੇ ਰੀਅਲ ਨੇਮਸ ਵੀ ਲਿਖ ਦਿੱਤੇ ਨੇ. ਯੂਜੀਨੀਅਸ ਸਟੈਂਡਸ ਫॉर ਚਾਰਲਸ ਸੈਕਵਿਲੇ, ਕ੍ਰਾਈਟਸ ਸਟੈਂਡਸ ਫॉर ਸਰ ਰॉबर्ट ਹਾਵਰਡ, ਲਿਜ਼ਾਈਡਸ ਸਟੈਂਡਸ ਫॉर ਸਰ ਚਾਰਲਸ ਸੈਡਲੇ ਐਂਡ ਨੀਐਂਡਰ ਸਟੈਂਡਸ ਫॉर ਡਰਾਈਡਨ ਹਿਮਸੈਲਫ. ਸੋ ਇਹ ਕੀ ਨੇ? all of them, all the 4 friends ne, they have hired a boat on the Thames ਵਾਲੇ ਦਿਨ ਹਿਸਟੋਰੀਕਲ ਡੇ ਹੈ ਜੋ ਉਹਨਾਂ ਦਾ, ਹੈ ਨਾ? ਹਿਸਟੋਰੀਕਲ ਡੇ ਕੀ ਹੈਗਾ? ਜਿਸ ਦਿਨ ਡੱਚ ਫਲੀਟ ਨੂੰ ਡਿਫੀਟ ਕੀਤਾ ਇੰਗਲਿਸ਼ ਨੇਵਲ ਨੇ, ਹੈ ਨਾ? ਜਦੋਂ ਜਿਸ ਦਿਨ ਉਹਨਾਂ ਨੇ ਡਿਫੀਟ ਕੀਤਾ ਉਸ ਨੂੰ, ਸੋ ਦੇ ਹੈਵ ਹਾਇਰਡ ਅ ਬੋਟ on the Thames river and they are having fun there, enjoy ਕਰ ਰਹੇ ਨੇ. So in the beginning the topic of discussion ਕੀ ਹੈਗਾ? is the English fleet victory over the Dutch fleet, ਹੈ ਨਾ? ਇੰਗਲਿਸ਼ ਨੇਵਲ ਵਿਕਟਰੀ ਹੈ ਜੋ ਡੱਚ ਫਲੀਟ ਦੇ ਉੱਪਰ ਵਿਕਟਰੀ ਹੈ, ਉਹੀ ਕੀ ਹੈਗਾ ਟੌਪਿਕ ਉਹਨਾਂ ਦਾ ਸਟਾਰਟਿੰਗ ਦੇ ਵਿੱਚ. ਬਟ later they start discussing the burning literary issues of that day as well. The day ਜਿਹੜੇ ਉਸ ਦਿਨ ਦੇ burning issues ਨੇ, ਉਹਨਾਂ ਦਿਨਾਂ ਦੇ literary issues ਨੇ, ਉਹਨਾਂ ਨੂੰ ਡਿਸਕਸ ਕਰਨਾ ਸ਼ੁਰੂ ਕਰ ਦਿੰਦੇ ਨੇਗੇ. ਓਕੇ, ਬਰੀਫਲੀ ਜੇ ਸਾਰਿਆਂ ਤੇ ਬਰੀਫਲੀ ਹੋ ਜਾਂਦੇ ਨੇ ਜਿਹੜੇ ਮੇਨ ਇਸ਼ੂਜ਼ ਨੇ. ਸੋ ਫਸਟ ਆਫ ਮੈਂ ਕਿਤੇ ਨਾ ਕਿਤੇ ਜੋ ਸੀ ਉਹਨਾਂ ਦੀ ਸਾਰੀ ਡਿਬੇਟ ਸੀ ਉਸਨੂੰ ਈਜ਼ੀ ਕਰਨ ਵਾਸਤੇ, ਕਿਉਂਕਿ ਇਦਾਂ ਤਾਂ ਦੇਖੋ ਡਿਬੇਟ ਨਹੀਂ ਕਹਿ ਸਕਦੇ, ਕੋਈ ਉਸਨੂੰ ਸਮਰਾਈਜ਼ ਕਰਨਾ ਡਿਫਿਕਲਟ ਹੁੰਦਾ ਕਿ ਕੋਈ ਕੀ ਕਹਿ ਰਿਹਾ, ਕੋਈ ਇਸ ਤੋਂ ਬਾਅਦ ਕੋਈ ਕੀ ਕਹਿੰਦਾ, ਇਸ ਤੋਂ ਬਾਅਦ ਕੋਈ ਕੀ ਕਹਿੰਦਾ ਨਾ. ਸੋ ਮੈਂ ਸਿੰਪਲੀ ਉਹਨੂੰ 4 ਪਰਸਨ ਨੂੰ ਅਲੱਗ ਕੱਢ ਕੇ ਰੱਖ ਲਿਆ ਸੀ ਤੇ ਨੋਟਸ ਦੇ ਵਿੱਚ ਦੇਖੋ ਵੀ ਕਿ ਕਿਹੜਾ ਬੰਦਾ ਕਿਸ ਚੀਜ਼ ਨੂੰ ਫੇਵਰ ਕਰ ਰਿਹਾ ਹੈਗਾ, ਕਿਹੜਾ ਬੰਦਾ ਕਿਸ ਚੀਜ਼ ਨੂੰ ਫੇਵਰ ਕਰ ਰਿਹਾ ਹੈ. ਵੀ ਫਸਟ ਆਫ ਆਲ ਵੀ ਹੈਵ ਯੂਜੀਨੀਅਸ. ਠੀਕ ਹੈ, ਯੂਜੀਨੀਅਸ ਕੀ ਹੈ? ਹੀ ਫੇਵਰਸ ਐਂਸ਼ੀਐਂਟਸ ਓਵਰ ਮਾਡਰਨਸ ਬਿਕਾਜ਼ ਦੇ ਆਰ ਮੋਰ ਲਰਨਡ. ਯੂਜੀਨੀਅਸ ਕਹਿੰਦਾਗਾ ਕਿ that the ancients are much better than the moderns. Sorry, moderns because they are more learned, they are accurate even to the smallest detail. छोटे details ने वो भी याद रखते हैं. They keep tragedy and comedy apart. Tragedy ਤੇ comedy ਨੂੰ mix ਨਹੀਂ ਕਰਦੇ. ਇਸ ਤਰੀਕੇ ਨਾਲ ਕਈ ਸਾਰੇ ਚੀਜ਼ਾਂ ਨੇ ਜਿਨ੍ਹਾਂ ਨੂੰ ਉਹ ਕੀ ਕਰਦੇ ਨੇ, ਫੇਵਰ ਕਰਦੇ ਨੇ, ਉਹਨਾਂ ਨੂੰ ਇੰਪੋਰਟੈਂਸ ਦਿੰਦੇ ਨੇ. ਓਕੇ, ਉਹਨਾਂ ਨੂੰ ਇੱਕ ਤਰੀਕੇ ਨਾਲ ਅਲੱਗ ਤੋਂ ਰੱਖਦੇ ਨੇ. ਸੋ ਇਨ ਦਿਸ ਸੈਂਸ ਦੇ ਆਰ ਮੋਰ ਲਰਨਡ. ਤਾਂ ਯੂਜੀਨੀਅਸ ਹੈ ਜੋ ਕੀ ਹੈ, ਇੱਥੇ ਲਿਖਿਆ ਹੈਗਾ ਆਪਾਂ ਚਾਰਲਸ ਸੈਕਵਿਲੇ, ਹੈ ਨਾ? ਚਾਰਲਸ ਸੈਕਵਿਲੇ ਇਹਨਾਂ ਚੀਜ਼ਾਂ ਨੂੰ ਸਪੋਰਟ ਕਰਦਾ ਹੈ. ਹੀ ਆਲਸੋ ਸੇਜ਼ ਦੈਟ ਜਿਹੜੇ ਇੰਗਲਿਸ਼ ਆਥਰਸ ਨੇ ਦੇ ਆਰ ਇਨਫੀਰੀਅਰ. ਉਹ ਕਹਿੰਦੇ ਨੇ ਵੀ ਜਿਹੜੀ ਇਹਨਾਂ ਦੀ ਉਹ ਸੀ, the state of literature must have improved by now. According to him, Eugenius ਦੇ according ਕੀ ਹੈਗਾ? The state of literature, the quality of literature must have improved by now, but unfortunately it is deteriorating quality hai. Then we have Critus who favors ancients. He says ancients nu favor karda hai, use of 3 unities, rules, esteemed French playwrights and Ben Jonson's greatness. Critus ਵੀ ਕੀ ਹੈ ਵੀ he also favors ancients ਨੂੰ favor ਕਰਦਾ ਹੈ. ਇਸ ਤੋਂ ਇਲਾਵਾ ਉਹ ਫ੍ਰੈਂਚ playwrights ਨੇ ਉਹਨਾਂ ਨੂੰ favor ਕਰਦਾ ਹੈ. ਕਿਉਂ ਕਰਦਾ? ਕਿਉਂਕਿ because they make use of 3 unities ਨੇ, ਉਹਨਾਂ ਨੂੰ ਉਹ ਕੀ ਨੇ, ਉਹਨਾਂ ਨੂੰ ਉਹ ਸਪੋਰਟ ਕਰਦੇ ਨੇ, ਉਹ ਰੱਖਦੇ ਨੇ ਉਹਨਾਂ ਦੇ ਪਲੇਸ ਦੇ ਵਿੱਚ ਤੇ ਉਹਨਾਂ ਨੂੰ ਯੂਟਿਲਾਈਜ਼ ਕਰਦੇ ਨੇ. ਉਹਨਾਂ ਦੇ ਵਰਕਸ ਇਹਨਾਂ 3 ਯੂਨਿਟਸ ਨੂੰ ਦੇ ਲਈ ਕੀ ਹੈ ਕਿ ਆਪਦੀ ਕਨਫਰਮਿਟੀ ਸ਼ੋ ਕਰਦੇ ਨੇ. ਇਹਨਾਂ 3 ਜਿਹੜੀ ਯੂਨਿਟੀਜ਼ ਨੇ, ਇਹਨਾਂ ਤੋਂ ਬਾਹਰ ਕੋਈ ਵੀ ਵਰਕਸ ਹੈ ਨਹੀਂ. ਤੁਹਾਨੂੰ ਮੇਰੇ ਖਿਆਲ 'ਚ ਜਿਸਨੇ ਲਿਟਰੇਚਰ ਨੂੰ ਮੇਰੇ ਖਿਆਲ 'ਚ ਰੈਗੂਲਰਲੀ ਰੀਡ ਕੀਤਾ ਹੈਗਾ ਤਾਂ ਉਸਨੂੰ ਪਤਾ ਹੋਣਾ ਕਿ ਵਿਚ ਆਰ ਦੀਜ਼ 3 ਯੂਨਿਟੀਜ਼. ਕਵਿਤਾ ਮੈਮ ਆਰ ਯੂ ਦੇਅਰ? ਕਵਿਤਾ ਛੱਡ ਗਏ ਜਾਂ ਹੈਗੇ ਨੇ? ਉਹਨਾਂ ਨੂੰ ਕੰਮ ਹੋਣਾ ਆਈ ਥਿੰਕ. Out of station. ਓਕੇ, ਸੋ ਕੋਈ ਦੱਸੂਗਾ ਵੀ 3 ਯੂਨਿਟੀਜ਼ ਕੀ ਨੇ? ਨਰਿੰਦਰ ਮੈਮ ਤੁਹਾਡੀ Yes ਮਾਸਟਰਸ ਹੋ sir. ਗਈ ਹੋਣੀ ਹੈ. Place, time and action. ਯੈਸ, ਪਲੇਸ, ਟਾਈਮ ਐਂਡ ਐਕਸ਼ਨ. ਕਿ ਪਲੇਸ ਆ ਇੱਕੋ ਹੀ ਪਲੇਸ ਰਵੇ ਜੋ ਤੁਸੀਂ ਚੂਜ਼ ਕਰ ਲਿਆ. ਟਾਈਮ ਹੈ ਤਾਂ ਇੱਕ ਟਾਈਮ ਕੀ ਹੈ, ਕੰਸਟੈਂਟਲੀ ਮੂਵ ਕਰੇ.
ਕਿ ਇਦਾਂ ਹੀ ਨਹੀਂ ਵੀ ਕਦੇ ਕਿਹੜਾ ਸਾਲ ਆ ਗਿਆ ਅਚਾਨਕ ਬੈਕ ਚਲੇ ਗਏ, ਇਦਾਂ ਅਚਾਨਕ ਪ੍ਰੈਜ਼ੈਂਟ ਚਲੇ ਗਏ, ਅਚਾਨਕ ਪਾਸਟ 'ਚ ਆ ਗਏ, ਹਨਾ ਚਲੇ ਗਏ। ਇਹ ਚੀਜ਼ ਨਹੀਂ ਹੋਣੀ ਚਾਹੀਦੀ, ਬਟ ਮਾਡਰਨ ਡਰਾਮਾ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਵੀ ਤੁਸੀਂ ਦੇਖਿਆ ਵੀ ਹੋਣਾ, ਜਿਵੇਂ ਆਪਣੇ ਕੋਲ ਸੀ ਨਾ ਡੈਥ ਆਫ ਅ ਸੇਲਸਮੈਨ ਸੀ, ਉਸ ਦੇ ਵਰਕ ਦੇ ਵਿੱਚ ਕਿੰਨਾ ਪ੍ਰੈਜ਼ੈਂਟ ਪਾਸਟ ਹੀ ਚੱਲਦਾ ਰਹਿੰਦਾ। ਰੂਲਸ ਨੇ ਉਹਨਾਂ ਨੂੰ ਨਹੀਂ ਫੋਲੋ ਕਰਦੇ ਉਹਨਾਂ ਅਕੋਰਡਿੰਗ ਟੂ ਕ੍ਰਾਈਟਸ ਕੇ ਮਾਡਰਨ ਜਿਹੜੇ ਆਥਰਸ ਨੇ, ਬਟ ਫ੍ਰੈਂਚ ਪਲੇਰਾਈਟਸ ਦੇ ਡਿਡ ਦੈਟ ਐਂਡ that is why he says that Ben Jonson was great because he followed all these things, ਹੈ ਨਾ। ਬੈਨ ਜੌਨਸਨ ਤੁਹਾਨੂੰ ਦੱਸ ਕੇ ਹਟਿਆ ਕਿ ਉਹ ਵੀ ਕੀ ਕਰਦੇ ਸੀ, he keeps tragedy and comedy apart, ਉਸਨੂੰ ਅਪਾਰਟ ਰੱਖਿਆ ਤੇ ਉਸਨੇ ਇਸੇ ਤਰੀਕੇ ਕਰਕੇ ਕੀ ਨੇ ਉਹ ਬਿਹਤਰ ਆਥਰ ਹੋਏ ਨੇ ਤੇ ਉਸਨੂੰ ਗ੍ਰੇਟ ਮੰਨਦੇ ਨੇ ਜ਼ਿਆਦਾ ਇੰਗਲਿਸ਼ ਆਥਰਸ ਦੇ ਵਿੱਚੋਂ ਬੈਨ ਜੌਨਸਨ ਨੂੰ। ਕੌਣ? ਕ੍ਰਾਈਟਸ। ਬਟ ਵੀ ਆਲ ਨੋ that Ben Johnson's the level never was never a match to William Shakespeare. ਓਕੇ, ਉਹ ਕਦੇ ਵੀ ਉਸਦੇ ਲੈਵਲ ਤੇ ਨਹੀਂ ਪਹੁੰਚ ਸਕੇ ਵਿਲੀਅਮ ਸ਼ੇਕਸਪੀਅਰ ਦੇ, ਬੈਨ ਜੌਨਸਨ। ਸੋ ਦੈਨ ਵੀ ਹੈਵ ਲਿਸਾਈਡੀਅਸ, ਹੀ ਫੇਵਰਸ ਫ੍ਰੈਂਚ ਡਰਾਮਾ। ਉਹ ਫ੍ਰੈਂਚ ਡਰਾਮਾ ਨੂੰ ਫੇਵਰ ਕਰਦੇ ਨੇ ਬਿਕੋਜ਼ देयर इज डिफरेंस ऑफ कॉमेडी एंड ट्रेजेडी। सेम चीज ਕੀ ਹੈ ਵੀ ਇਹ ਵੀ ਕਹਿੰਦੇ ਨੇ ਹੀ disapproves tragic comedy। ਉਹ ਕਹਿੰਦੇ ਨੇ ਕਿ ਜੋ ਟ੍ਰੈਜਿਕ ਕਾਮੇਡੀ ਹੈ ਉਸ ਉਹ ਕੋਈ ਚੀਜ਼ ਹੀ ਨਹੀਂ ਹੈ, ਇਹ ਚੀਜ਼ ਹੋਣੀ ਨਹੀਂ ਚਾਹੀਦੀ ਬਿਕੋਜ਼ ਦੇ ਆਰ ਮਿਕਸਿੰਗ ਦ ਕਾਮੇਡੀ ਐਂਡ ਟ੍ਰੈਜਡੀ, ਹੈ ਨਾ। ਸੋ ਸਭ ਤੋਂ ਐਂਡ ਤੇ ਨੀਐਂਡਰ ਨੇ ਜੋ ਆਪਣੇ ਡਰਾਈਡਰ ਨੇ ਉਹ ਵਿਊ ਦੇਣਗੇ ਜੋ ਕਿ ਸਭ ਨੂੰ ਕਿਤੇ ਨਾ ਕਿਤੇ ਕੰਪਲੀਮੈਂਟ ਕਰੂਗਾ। ਉਹ ਲਿਸਾਈਡਸ ਦੀ ਇੱਕ ਮੈਨੂੰ ਕੋਟ ਇੰਪੋਰਟੈਂਟ ਲੱਗੀ, ਉਹ ਕਾਫੀ ਇਨਸਲਟਿੰਗ ਵਰਡਸ ਵੀ ਨੇ ਇੱਕ ਤਰੀਕੇ ਨਾਲ, ਹੈ ਨਾ। No theater in the world has anything so absurd as the English tragicomedy. In 2 hours and a half we done through all the fits of bedlam। ਕਿ ਜਿੰਨੇ ਵੀ ਚੀਜ਼ਾਂ ਆਪਾਂ ਨੂੰ ਹੋ ਸਕਦੇ ਨੇ, ਜਿੰਨੇ ਵੀ ਮੂਡ ਕੀ ਨਹੀਂ ਪੋਸੀਬਲ ਨੇ, ਉਹ ਸਾਰੇ ਦੇ ਸਾਰੇ ਆਪਾਂ ਨੂੰ ਟ੍ਰੈਜਿਕ ਕਾਮੇਡੀ ਦੇ ਵਿੱਚ ਦੇਖਣਾ ਪੈ ਜਾਂਦੇ ਨੇ। ਸੋ ਨੀਐਂਡਰ ਕੀ ਨੇ, ਹੁਣ ਡਰੈਡਨ ਕੀ ਨੇ, ਹੀ ਇਜ਼ ਮੋਰ ਇੰਟੈਲੈਕਚੁਅਲ, ਉਹ ਸਭ ਤੋਂ ਜ਼ਿਆਦਾ ਇੰਟੈਲੀਜੈਂਟ ਨੇ ਇਹਨਾਂ ਦੇ ਵਿੱਚੋਂ, ਜੋ ਕਿ ਨੀਐਂਡਰ ਨਾਂ ਦਾ ਕੈਰੈਕਟਰ ਹੈ, ਜੋ ਕਿ ਡਰੈਡਨ ਖੁਦ ਨੇ। ਹੀ ਡਜ਼ ਨਾਟ ਡਿਨਾਈ ਦ ਗ੍ਰੇਟਨੈਸ ਆਫ French and classical drama. He says that yes, you are right that French and classical dramatists are great. They have produced a bulk of literature, and that bulk of literature is great enough to make feel inferior to any kind of literature in the world, around the world। ਕਿਉਂਕਿ ਸਾਰੇ ਦੇ ਸਾਰੇ ਜਿਹੜੇ ਵਰਲਡ ਦੇ ਲਿਟਰੇਚਰ ਨੇ ਉਸ ਤੋਂ ਕੀ ਹੈਗਾ ਕਿਤੇ ਨਾ ਕਿਤੇ ਜ਼ਿਆਦਾ ਉਹ ਗ੍ਰੇਟ ਹੈ, ਵਿਦਾਊਟ ਐਨੀ ਡਾਊਟ। But he also says that there is superiority of the English drama. English drama ke superior in what sense? Because वो tragic comedy ਨੂੰ ਕਿਤੇ ਨਾ ਕਿਤੇ support ਕਰਦੇ ਨੇ। How does he support that? He says that just like life is a mingling of sadness and happiness। ਲਾਈਫ ਦੇ ਵਿੱਚ ਗੁੱਡਨੈਸ ਤੇ ਈਵਲ ਦੋਨੋਂ ਚੀਜ਼ਾਂ ਨੇ, ਗੁੱਡ ਵੀ ਹੈ, ਈਵਲ ਵੀ ਹੈ, ਐਂਡ ਹੈਪੀਨੈਸ ਐਂਡ ਸੈਡਨੈਸ ਵੀ ਹੈ। ਤੇ ਉਹ ਸੇਮ ਚੀਜ਼ ਕੀ ਟ੍ਰੈਜਿਕ ਕਾਮੇਡੀ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਵਾਈ ਸ਼ੁੱਡ ਵੀ ਫੋਲੋ ਓਨਲੀ ਵਨ ਮੂਡ? ਇੱਕੋ ਮੂਡ ਨੂੰ ਕਿਉਂ ਫੋਲੋ ਕੀਤਾ ਜਾਵੇ? ਉਸੇ ਨੂੰ ਬੇਸ ਬਣਾ ਕੇ ਵਾਈ ਸ਼ੁੱਡ ਵੀ ਰਾਈਟ ਮੋਰ ਐਂਡ ਮੋਰ ਲਿਟਰੇਚਰ? ਬਿਕੋਜ਼ ਲਾਈਫ ਹੈ ਜਿਸ ਤਰੀਕੇ ਦੇ, ਤਾਂ ਲਾਈਫ ਦੇ ਜ਼ਿਆਦਾ ਨੇੜੇ ਕੌਣ ਹੈ? ਸੋ ਅਕੋਰਡਿੰਗ ਟੂ ਹਿਮ, ਅਕੋਰਡਿੰਗ ਟੂ ਨੀਐਂਡਰ, the English drama is more closer to is much more closer to life। ਜ਼ਿਆਦਾ ਕਲੋਜ਼ ਕੀ ਹੈਗਾ ਲਾਈਫ ਦੇ ਜੋ ਆਪਣਾ ਇੰਗਲਿਸ਼ ਡਰਾਮਾ। ਓਕੇ, ਸੋ ਬਰੀਫਲੀ ਇਹ ਚੀਜ਼ਾਂ ਮੈਂ ਲਿਖ ਦਿੱਤੀਆਂ ਸੀ ਵੀ। ਓਕੇ, ਇਸ ਤੋਂ ਇਲਾਵਾ ਉਹ ਸ਼ੇਕਸਪੀਅਰ ਦੀ ਗ੍ਰੇਟਨੈਸ ਨੂੰ ਵੀ ਪ੍ਰੂਵ ਕਰਦੇ ਨੇ ਦੈਟ ਜੋ ਮਰਜ਼ੀ ਹੋਵੇ, ਉਹ ਕਹਿੰਦੇ ਨੇ ਦੈਟ ਆਲ ਆਫ ਯੂ ਇੰਜੋਏ the writings of William Shakespeare। We have never seen such a writer ਜਿਸ ਦੀ ਇੰਨੀ ਤਰੀਕੇ ਜੋ ਆਪਾਂ ਕਹਿੰਦੇ ਹਾਂ ਉਹਨਾਂ ਦੀ ਇਮੈਜੀਨੇਸ਼ਨ ਸੀ ਇੰਨੀ ਜ਼ਿਆਦਾ ਸਟਰੋਂਗ ਸੀ। ਜਸਟ ਹੀ ਟੁੱਕ ਦਾ ਕੰਟੈਂਟ ਲਿਆ ਉਹਨਾਂ ਨੇ ਸਿਰਫ ਤੇ ਸਿਰਫ ਐਜ਼ ਆਈ ਟੋਲਡ ਯੂ ਯੈਸਟਰਡੇ ਦੈਟ ਹੀ ਵਾਸ ਅ ਬੋਰਰ, ਬਟ ਆਪਣੀ ਇਮੈਜੀਨੇਸ਼ਨ ਨਾਲ ਉਹਨਾਂ ਨੇ ਬਹੁਤ ਖੂਬਸੂਰਤ ਬਣਾ ਕੇ ਉਸਨੂੰ ਦਿਖਾਇਆ। ਓਕੇ, ਸੋ ਲੈਟਸ ਮੂਵ ਅਹੈਡ। ਉਹ ਜੋ 5 ਕੀ ਆਈਡੀਆਜ਼ ਨੇ ਉਹ ਮੈਂ ਲਿਖ ਦਿੱਤੇ ਸੀ ਇੱਥੇ ਇੱਕ ਸਲਾਈਡ ਹੋਰ ਬਣਾ ਕੇ। So first topic they discuss ancients versus moderns, then French versus English drama, ਇਹ ਵੀ ਇੱਕ point ਹੈ। Then they discuss 3 unities, separation of tragedy and comedy versus tragicomedy, and appropriateness of rhyme in drama। ਸੋ ਰਾਈਮ ਕੀ ਹੋਣਾ ਚਾਹੀਦਾ ਜਾਂ ਡਰਾਮਾ ਦੇ ਵਿੱਚ ਨਹੀਂ ਹੋਣਾ ਚਾਹੀਦਾ, ਇਸ ਚੀਜ਼ ਨੂੰ ਵੀ ਉਹ ਕਿਨੇ ਇਸ ਦੀ ਵੀ ਅਪਰੋਪਰੀਏਟਨੈਸ ਤੇ ਉਹ ਕੁਐਸਚਨਿੰਗ ਕਰਦੇ ਨੇਗੇ। ਸੋ ਜਿਹੜੀ ਚੀਜ਼ ਕੀ ਔਰੰਗਜ਼ੇਬ ਤੱਕ ਪਲੇ, ਜਿਹੜਾ ਔਰੰਗਜ਼ੇਬ ਅੱਗੇ ਆਊਗਾ ਵੀ ਉਸ ਤੱਕ ਉਹ ਖੁਦ ਵੀ ਯੂਜ਼ ਕਰਦੇ ਨੇ ਕਿ ਉਸਦੇ ਵਿੱਚ ਰਾਈਮ ਸਕੀਮ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਹੈ ਨਾ। ਤਾਂ ਉਸਦੀ ਅਪਰੋਪਰੀਏਟਨੈਸ ਦੀ ਵੀ ਕਿਸ ਤਰੀਕੇ ਦੀ ਜਿਹੜੀ ਰਾਈਮ ਸਕੀਮ ਹੋਣੀ ਚਾਹੀਦੀ ਉਸਦੇ ਵਿੱਚ ਲਿਟਰੇਚਰ ਦੇ ਵਿੱਚ, ਇਸ ਤੇ ਵੀ ਕਿਨੇ ਉਹ ਕੁਐਸਚਨਿੰਗ ਕਰਦੇ ਨੇ। ਓਕੇ, ਸੋ ਇਹ ਜਿਹੜੇ 5 ਕੀ ਆਈਡੀਆਜ਼ ਨੇਗੇ ਇਹ ਕੀ ਨੇ ਉਹ ਡਿਸਕਸ ਕਰਦੇ ਨੇ। ਓਕੇ, ਲਿਖ ਲਿਓ ਵੀ, ਤੁਹਾਨੂੰ ਨੋਟਸ ਦੇਵਾਂਗੇ ਉਸ ਦੇ ਉੱਪਰ ਵੀ ਲਿਖਿਆ ਹੋਏਗਾ।
ਸੋ ਨੈਟ ਦੇ ਵਿੱਚ ਤੁਹਾਨੂੰ ਹੁਣ ਕੋਈ ਵੀ ਕੁਐਸਚਨ ਇਸ ਚ ਵੀ ਨੈਟ ਦੇ ਐਗਜ਼ਾਮ ਚ ਵੀ ਈਵਨ ਕਿ ਤੁਹਾਨੂੰ ਕੋਈ ਬਾਹਰੋਂ ਨਹੀਂ ਆਏਗਾ ਕੁਐਸਚਨ, ਇੰਨਾ ਕੁ ਰੀਡ ਕਰ ਲਿਓ, ਬਿਲਕੁਲ ਟੋਟਲੀ ਇਸ ਨੂੰ ਬਰੀਫ ਕਰਕੇ ਦੱਸਿਆਗਾ। ਹਾਂ, here it is. So next work we have All for Love. The work was published in 1678. The work is a tragedy. It is the best and the best known tragedy of John Dryden. It was first staged in 1677. 1677 ਦੇ ਵਿੱਚ ਫਸਟ ਟਾਈਮ ਇਹਨੂੰ ਸਟੇਜ ਕੀਤਾ ਜਾਂਦਾਗਾ, ਹਨਾ। 1677 ਜਾਂ 1678 ਤੁਸੀਂ ਦੋਨਾਂ ਚ ਕੋਈ ਵੀ ਪਬਲਿਕੇਸ਼ਨ ਡੇਟ ਫੋਲੋ ਕਰ ਮੰਨ ਸਕਦੇ ਹੋ ਨਾ। ਪਬਲਿਕੇਸ਼ਨ ਇਹਨਾਂ ਦੀ 1678 ਦੇ ਵਿੱਚ ਹੋਈ ਹੋਣੀ। ਸੋ ਐਂਡ ਦ ਵਰਕ ਅਚੀਵਡ immediate success, ਤੁਰੰਤ ਹੀ ਕਿਸੇ ਇਸ ਨੂੰ ਕਾਫੀ ਜ਼ਿਆਦਾ ਸਕਸੈਸ ਮਿਲਦੀ ਹੈਗੀ। The work was written in blank verse. Blank verse ਦੇ ਵਿੱਚ ਲਿਖਿਆ ਗਿਆ ਸੀ work. ਸੋ ਵੈਸੇ ਤਾਂ ਇਸ ਦੀ ਸਮਰੀ ਇੰਨੀ ਇੰਪੋਰਟੈਂਟ ਹੈ ਨਹੀਂ, ਬਟ ਇੱਕੋ ਹੀ ਟ੍ਰੈਜਡੀ ਉਹਨਾਂ ਦੀ ਜੋ ਉਹਨਾਂ ਨੇ ਲਿਖੀ ਤੇ ਕਾਫੀ ਫੇਮਸ ਹੋਈ ਹੈ, ਬਿਕੋਜ਼ ਇਨ ਦੈਟ ਹੀ ਐਕਸੈਲਡ ਸ਼ੇਕਸਪੀਅਰ। ਸ਼ੇਕਸਪੀਅਰ ਦਾ ਜੋ ਐਂਟਨੀ ਐਂਡ ਕਲੀਓਪੈਟਰਾ ਹੈ, ਉਸਨੂੰ ਉਸਦਾ ਕੰਟੈਂਟ ਲੈ ਕੇ ਇਸਨੇ ਨਵੇਂ ਵੇ ਨਾਲ ਐਕਸਪ੍ਰੈਸ ਕੀਤਾ, ਤੇ ਇਹ ਕਿਤੇ ਨਾ ਕਿਤੇ ਇਹਨਾਂ ਨੇ ਸ਼ੇਕਸਪੀਅਰ ਨੂੰ ਪਿੱਛੇ ਛੱਡ ਦਿੱਤਾ ਉਸ ਚੀਜ਼ ਦੇ ਵਿੱਚ। ਸੋ ਇਨ ਦੈਟ ਸੈਂਸ ਇਟ ਬਿਕਮਸ ਮੋਰ ਇੰਪੋਰਟੈਂਟ। ਤਾਂ ਇਹ ਜਿਹੜਾ ਵਰਕ ਹੈ ਜ਼ਿਆਦਾ ਇੰਪੋਰਟੈਂਟ ਹੋ ਜਾਂਦਾਗਾ ਸ਼ੇਕਸਪੀਅਰ ਦੇ ਐਂਟਨੀ ਐਂਡ ਕਲੀਓਪੈਟਰਾ ਤੋਂ, ਹੈ ਨਾ। ਆਲ ਫॉर ਲਵ ਹੈ, ਇਸ ਕਰਕੇ ਥੋੜਾ ਤੁਹਾਨੂੰ ਮੇਰੇ ਸੋਚਿਆ ਕਿ ਮੈਂ ਤੁਹਾਨੂੰ ਦੱਸ ਰਿਹਾ। ਓਕੇ, ਸੋ ਦ ਸਟੋਰੀ of the play concerns itself with Antony. Antony है जो he is the Roman prince and general. The Cleopatra कौन ने भी? Cleopatra is the fabulously beautiful Egyptian queen who captivates Antony. ਉਹ ਐਂਟਨੀ ਨੂੰ ਕੈਪਟੀਵੇਟ ਕਰ ਲੈਂਦੇ ਨੇ। She has fallen in love with him. They both of them are lovers. ਦੋਨੋਂ ਕਿੰਨੇ ਲਵਰਸ ਨੇ, ਐਂਟਨੀ ਐਂਡ ਕਲੀਓਪੈਟਰਾ। ਸੋ ਐਂਟਨੀ ਕੀ ਹੈਗੀ? ਰੋਮਨ। ਐਂਟਨੀ ਕੌਣ ਨੇ? ਰੋਮਨ ਪ੍ਰਿੰਸ ਨੇ ਤੇ ਜਨਰਲ ਨੇ। ਹੁਣ ਰੋਮਨ ਪ੍ਰਿੰਸ ਦੇ ਵਿੱਚ ਇਹਨਾਂ ਦੇ ਵਿੱਚ ਕੌਣ ਕੌਣ? ਇਸ ਤੋਂ ਇਲਾਵਾ ਇਹਨਾਂ ਤੋਂ ਇਲਾਵਾ ਆਕਟੇਵੀਅਸ ਸੀਜ਼ਰ ਹੈ, ਜੂਲੀਅਸ ਸੀਜ਼ਰ ਨੇ, ਜਿਨ੍ਹਾਂ ਨੂੰ ਤਾਂ ਡਿਫੀਟ ਕਰ ਦਿੰਦੇ ਨੇ ਦੋਨੋਂ ਮਿਲ ਕੇ। ਆਕਟੇਵੀਅਸ ਸੀਜ਼ਰ ਨੇ, ਕਰਸਰ ਤੁਹਾਨੂੰ ਨਜ਼ਰ ਆਉਂਦਾ ਹੁੰਦਾ ਨਾ। ਸੋ ਆਕਟੇਵੀਅਸ ਸੀਜ਼ਰ ਨੇ, ਐਂਡ ਦੈਨ ਵੀ ਹੈਵ ਵੈਂਟੀਡੀਅਸ ਵੀ ਨੇ, ਐਂਡ ਸੋ ਇਹ ਜਿਹੜੇ ਕਿ ਨੇ ਆਪਣੇ ਕੋਲੇ ਵੈਂਟੀਡੀਅਸ ਐਂਡ ਆਕਟੇਵੀਅਸ ਸੀਜ਼ਰ, ਬੋਥ ਆਫ them are also Roman generals. ਆਕਟੇਵੀਅਸ ਸੀਜ਼ਰ ਨੇ ਜਿਹੜੇ ਕਿ ਕਿੰਗ ਬਣ ਚੁੱਕੇ ਨੇ। You must know that Antony was already married. He's married to Octavia and he's having 2 children who are waiting for his return to Rome. ਉਸਨੂੰ ਦੇਖੋ ਇਜਿਪਟ ਦੇ ਵਿੱਚ ਅਰੈਸਟ ਕਰ ਲਿਆ ਗਿਆ ਹੈਗਾ ਕਲੀਓਪੈਟਰਾ ਦੁਆਰਾ, ਜਿਹੜੀ ਕਿ ਉਸਦੀ ਬਿਲਵਡ ਹੈ। ਉਹ ਨਹੀਂ ਚਾਹੁੰਦੀ ਕਿ ਉਹ ਵਾਪਸ ਜਾਵੇ, ਬਟ ਜੋ ਆਕਟੇਵੀਆ ਐਂਡ ਉਸਦੇ 2 ਬੱਚੇ ਨੇ ਜੋ ਜਿਹੜੇ ਕੀ ਨੇ ਐਂਟਨੀ ਨਾਲ ਮੈਰਿਡ ਨੇ, ਤੇ ਉਸਦੇ ਬੱਚੇ ਨੇ, ਹਨਾ 2। ਸੋ ਸ਼ੀ ਇਜ਼ ਵੇਟਿੰਗ ਫॉर ਹਿਸ ਰਿਟਰਨ। ਉਹ ਰਿਟਰਨ ਵਾਸਤੇ ਵੇਟ ਕਰ ਰਹੇ ਨੇ। ਐਂਡ ਆਕਟੇਵੀਅਸ ਸੀਜ਼ਰ ਹੈ, ਤੁਹਾਨੂੰ ਇਹ ਚੀਜ਼ ਵੀ ਹੋਰ ਦੱਸ ਦਿੰਦਾ that ਆਕਟੇਵੀਅਸ ਸੀਜ਼ਰ ਨੇ ਜੋ he is the ex-husband of Cleopatra. ਕਲੀਓਪੈਟਰਾ ਦੇ ਐਕਸ ਹਸਬੈਂਡ ਕੌਣ ਨੇ? ਆਕਟੇਵੀਅਸ ਸੀਜ਼ਰ ਨੇ। ਸੋ ਆਕਟੇਵੀਅਸ ਸੀਜ਼ਰ ਆਕਟੇਵੀਆ ਦੇ ਬ੍ਰਦਰ ਨੇ। Okay, Octavia and Octavius Caesar are both siblings as the name suggests. ਜਿਵੇਂ ਕਿ ਆਪਾਂ ਨੇਮ ਤੇ ਪਤਾ ਲੱਗਦਾ ਉਹ ਕਿਨੇ ਬ੍ਰਦਰ ਸਿਸਟਰ ਨੇ। So Octavius Caesar, he is angry and he decides to take revenge against Antony. Antony ਤੋਂ ਰਿਵੈਂਜ ਲੈਣਾ ਚਾਹੁੰਦੇ ਨੇ। 2 ਰੀਜ਼ਨ ਨੇ ਦੇਖੋ ਉਸ ਚੀਜ਼ ਦੇ, that he has deserted his own wife Octavia for a woman like Cleopatra, and the second thing is that Cleopatra is a was a wife to Octavius Caesar. ਉਸਦੀ ਵਾਈਫ ਵੀ ਸੀ। ਇਸ ਤਰੀਕੇ ਨਾਲ ਉਹ ਉਹਨਾਂ ਨੂੰ ਇਸ ਕਰਕੇ ਖਤਮ ਕਰਨ ਦਾ ਸੋਚਦੇ ਨੇ। somehow anyways Octavia ਨੇ ਜੋ she doesn't want her husband to die. ਉਹ ਨਹੀਂ ਚਾਹੁੰਦੀ ਕਿ ਉਸਦੇ ਹਸਬੈਂਡ ਦੀ ਡੈਥ ਹੋਵੇ। ਤਾਂ ਵੈਂਟੀਡੀਅਸ ਨੇ, ਪਹਿਲਾਂ ਇੱਕ ਰੋਮਨ ਜਨਰਲ ਨੇ, he goes there to Egypt ਜਾਂਦੇ ਨੇ, and he tries to persuade Antony to return to Rome. ਉਹ ਚਾਹੁੰਦੇ ਨੇ ਕਿ ਉਹ ਰੋਮ ਵਾਪਸ ਪਰਤ ਜਾਣ। ਕੌਣ? ਐਂਟਨੀ। ਉਹ ਕਹਿੰਦੇ ਨੇ ਵੀ ਹਾਂ ਚੱਲ, ਜੇ ਓਬਵੀਅਸਲੀ ਤੇਰੀ ਮੈਨੂੰ ਪਤਾ ਵੀ ਇਸ਼ੂ ਚੱਲ ਰਹੇ ਨੇ ਆਕਟੇਵੀਅਸ ਸੀਜ਼ਰ ਨਾਲ, ਜੇ ਤੁਸੀਂ ਰਿਟਰਨ ਕਰ ਦਿਓਗੇ, if you leave Cleopatra, I will provide you 10,000 soldiers.
ਵੀ 10,000 ਮੈਂ soldiers ਵੀ ਦਊਂਗਾ if you get back to Rome and start living with your family. Okay, but he ਉਹ ਕੀ ਨੇ ਵੈਂਟੀਡੀਅਸ ਦੀ ਜੋ ਐਡਵਾਈਸ ਆ ਗਈ ਹੈ ਨਾ, he doesn't get persuaded, he doesn't comply to it. So Ventidius he brings out his next weapon of the ਅਗਲਾ weapon ਕੱਢਦੇ ਨੇ, ਉਹ ਅਗਲਾ weapon ਕੀ ਹੈਗਾ, he has brought his wife Cleopatra, no sorry not Cleopatra, Octavia with him and his children as well. ਉਸਦੀ ਜੋ ਵਾਈਫ ਐਂਟਨੀ ਦੀ, ਉਸਨੂੰ ਵੀ ਉਹ ਵੈਂਟੀਡੀਅਸ ਨਾਲ ਲੈ ਕੇ ਨੇ ਤੇ ਉਸ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ that you must return. ਵੈਂਟੀਡੀਅਸ ਤੇ ਇਸ ਤੋਂ ਇਲਾਵਾ ਡੋਲਾਬੈਲਾ ਵੀ ਉਹਨਾਂ ਨੂੰ ਜੁਆਇਨ ਕਰਦੇ ਨੇ। ਡੋਲਾਬੈਲਾ ਵੀ ਕਹਿੰਦੇ ਨੇ ਕਿ ਤੁਸੀਂ ਸਾਡੇ ਨਾਲ ਵਾਪਸ ਚੱਲੋ, ਓਕੇ ਸੌਰੀ ਵੀ ਕਿ ਤੁਸੀਂ ਵਾਪਸ ਜਾਓ। ਸੋ ਉਹ ਕਹਿੰਦੇ ਨੇ ਅਦਰਵਾਈਜ਼ ਕਿ ਕੀ ਹੈਗਾ ਵੀ ਤੁਹਾਡੇ ਨਾਲ ਬੁਰਾ ਹੋਏਗਾ ਨਾ, ਤੇ ਕਿਸ ਤਰ੍ਹਾਂ ਤਰੀਕੇ ਨਾਲ ਉਹਨਾਂ ਨੂੰ ਕਨਵਿੰਸ ਕਰ ਲੈਂਦੇ ਨੇ, ਕਿਸ ਨੂੰ, ਐਂਟਨੀ ਨੂੰ। ਜਦੋਂ ਐਂਟਨੀ ਨੂੰ ਕਨਵਿੰਸ ਕਰ ਲੈਂਦੇ ਵਾਪਸ ਜਾਣ ਦੇ ਲਈ, ਬਟ ਐਂਟਨੀ has some trust issues. He doesn't trust Dolabella. Dolabella ਨੂੰ trust ਨਹੀਂ ਕਰਦੇ because Dolabella is also infatuated with the beauty of Cleopatra. Egyptian queen ਹੈ Cleopatra, ਉਸ ਦੀ ਬਿਊਟੀ ਤੋਂ Dolabella ਵੀ ਉਸ ਦੇ ਵਿੱਚ ਇੰਟਰਸਟ ਲੈਂਦੇ ਨੇ, ਉਸ ਦੀ ਬਿਊਟੀ ਤੋਂ ਇਨਫੈਚੁਏਟਡ ਨੇ, ਤੇ ਉਹ ਵੀ ਕੀ ਨੇ ਉਸ ਨੂੰ ਪਾਉਣਾ ਚਾਹੁੰਦੇ ਨੇ। ਸੋ ਜਦੋਂ ਡੋਲਾਬੈਲਾ ਮੈਸੇਜ ਲੈ ਕੇ ਜਾਂਦੇ ਨੇ ਐਂਟਨੀ ਕਲੀਓਪੈਟਰਾ ਕੋਲੇ, ਤਾਂ ਐਂਟਨੀ ਉਸ ਤੇ ਡਾਊਟ ਕਰਦਾ ਹੈਗਾ, ਤੇ ਉਹ ਜਾਣਬੁੱਝ ਕੇ ਡੋਲਾਬੈਲਾ ਨੂੰ ਇਸ ਕਰਕੇ ਭੇਜਿਆ ਜਾਂਦਾ ਗਾ ਕਿ ਐਂਟਨੀ ਜੇ ਖੁਦ ਜਾਂਦੇ ਜਾਣਗੇ ਉੱਥੇ ਤਾਂ ਉਹ ਉਸਨੂੰ ਮਨਾ ਨਹੀਂ ਕਰ ਪਾਉਣਗੇ, ਜਿਸ ਕਲੀਓਪੈਟਰਾ ਨੇ ਕਿਹਾ ਕਿ ਉਹ ਰੁਕੇ ਤਾਂ ਉਹਨਾਂ ਨੇ ਰੁਕ ਜਾਣਾ ਹੈ। ਇਸ ਕਰਕੇ ਡੋਲਾਬੈਲਾ ਨੂੰ ਮੈਸੇਜ ਲੈ ਕੇ ਭੇਜਿਆ ਜਾਂਦਾ that you must return. ਸੋ ਜਦੋਂ ਕਲੀਓਪੈਟਰਾ ਆਪਣੇ ਜੋ ਸੌਰੀ ਬਟ ਕੀ ਹੈਗਾ ਕਲੀਓਪੈਟਰਾ ਐਂਡ ਡੋਲਾਬੈਲਾ, ਉਹ ਵੀ ਕਿਨੇ ਕਿਤੇ ਨਾ ਕਿਤੇ ਨਾਟਕ ਕਰਦੇ ਨੇ। ਕਿਸ ਚੀਜ਼ ਦਾ ਨਾਟਕ ਕਰਦੇ ਨੇ? they try to deceive Antony that both of them are in love. ਐਂਡ ਸਾਰੇ ਕੈਰੈਕਟਰ ਹੀ ਚਾਹੁੰਦੇ ਨੇ ਕਿ ਉਹ ਵੀ ਚਲੋ ਵਾਪਸ ਹੋ ਜਾਣ, even Cleopatra as well at that moment. ਉਸ ਮੂਮੈਂਟ ਇੱਕ ਵਾਰੀ ਕਲੀਓਪੈਟਰਾ ਵੀ ਚਾਹੁੰਦੀ ਕਿ ਚਲੋ ਆਪਦੀ ਫੈਮਿਲੀ ਕੋਲ ਇਹ ਵਾਪਸ ਚਲਾ ਜਾਵੇ, ਬਟ ਇਸ ਚੀਜ਼ ਤੇ ਜਦੋਂ ਜੈਲਸ ਹੋ ਜਾਂਦੇ ਨੇ ਕਿ ਕਿਤੇ ਨਾ ਕਿਤੇ ਉਹ ਨਾਟਕ ਕਰ ਰਹੇ ਨੇ ਡੋਲਾਬੈਲਾ ਐਂਡ ਕਲੀਓਪੈਟਰਾ ਲਵ ਦੇ ਵਿੱਚ ਹੋਣ ਦਾ, ਸੋ ਉਹਨਾਂ ਦੀ ਜੈਲਸੀ ਨੂੰ ਦੇਖ ਕੇ ਜੋ ਓਕਟੇਵੀਆ ਨੇ ਉਸ ਨੂੰ ਬੁਰਾ ਲੱਗਦਾ ਗਾ, ਐਂਡ ਸ਼ੀ ਲੀਵਸ ਹਰ ਹਸਬੈਂਡ। ਸੋ ਆਪਦੇ ਹਸਬੈਂਡ ਨੂੰ ਛੱਡ ਕੇ ਚਲੇ ਜਾਂਦੇ ਵੈਂਟੀਡੀਅਸ ਤੇ ਐਂਡ ਡੋਲਾਬੈਲਾ, ਬੋਥ ਆਫ them ਲੀਵ, ਸਾਰੇ ਚਲੇ ਜਾਂਦੇ ਨੇ, ਐਂਡ ਕਲੀਓਪੈਟਰਾ ਐਂਡ ਐਂਟਨੀ ਆਰ ਅਗੇਨ ਟੁਗੇਦਰ। ਹੁਣ ਕੀ ਹੈ, ਕਲੀਓਪੈਟਰਾ ਨੂੰ ਬਾਅਦ ਦੇ ਵਿੱਚ ਜਦੋਂ ਵੈਂਟੀਡੀਅਸ ਦੁਬਾਰਾ ਤੋਂ ਮਿਲਦੇ ਨੇ ਤੇ ਉਸ ਕੋਲ ਜੋ ਰੋਮਨਸ ਨੇ ਉਹਨਾਂ ਦੁਆਰਾ ਇੱਕ ਗਲਤ ਮੈਸੇਜ ਭੇਜਿਆ ਜਾਂਦਾ that Octavia, that the Cleopatra has killed herself, ਵੀ ਉਸਨੇ ਆਪਦੇ ਆਪ ਨੂੰ ਮਾਰ ਲਿਆ ਗਾ। ਓਕੇ, ਸੋ ਇਸ ਚੀਜ਼ ਨੂੰ ਦੇਖ ਕੇ ਐਂਡ ਇਹ ਵੀ ਦੱਸਿਆ ਜਾਂਦਾ ਕਿ that she was not a good lady, she was in love with Dolabella, ਉਹ ਇੱਕ ਈਜ਼ੀ ਵਰਚੂ ਦੀ ਲੇਡੀ ਹੈ। ਸੋ ਇਸ ਚੀਜ਼ ਨੂੰ ਦੇਖ ਕੇ ਕੀ ਨੇ ਉਹ ਐਂਟਨੀ ਕੀ ਹੈ, he throws himself on the spot and he kills himself, ਤੇ ਆਪਦੇ ਆਪ ਨੂੰ ਖਤਮ ਕਰ ਲੈਂਦੇ ਨੇ, he commits suicide. And learning that, listening about the news about of Antony's death, ਜੋ ਆਪਣੇ ਕਲੀਓਪੈਟਰਾ ਨੇ, she also follows the suit, she also does so by applying an asp to her arm. ਆਪਣੇ ਇੱਕ ਐਸਪ ਇੱਕ ਛੋਟਾ ਜਿਹਾ ਇਜਿਪਸ਼ੀਅਨ ਸਨੇਕ ਹੈ, ਉਸਨੂੰ ਆਪਦੇ ਹੱਥ ਤੇ ਛੱਡਦੇ ਨੇ, and he kills her, the snake kills her. Okay, so that was the story of Follow for Love. The summary is not that important, but just remember the jo ਉਹਨਾਂ ਦੇ ਹੋਣੇ characters ਨੇ। Okay, so class ਥੋੜੀ ਜ਼ਿਆਦਾ ਨਾ ਚੱਲ ਜੇ, so we must fasten up. Then we have Aurangzeb, that is semi Aurangzeb ਨੇ ਜੋ ਆਪਣੇ ਸੀ, ਹੈ ਨਾ। ਸੋ ਇਸ ਦੇ ਵਿੱਚ ਕੀ ਹੈਗਾ, ਔਰੰਗਜ਼ੇਬ ਦਾ ਜੋ ਚੈਪਟਰ ਹੈ ਉਸਦੀ ਕਰੂਐਲਿਟੀ ਨੂੰ ਨਹੀਂ ਸ਼ੋ ਕਰਦਾ, it shows his humble nature. The work shows the humble nature of Aurangzeb. Okay, so just remember the title, nothing is important except that. Then we have Absalom and Achitophel. The work was published in 1681. It is grandest of his satires. ਉਹਨਾਂ ਦੇ satires ਦੇ ਵਿੱਚੋਂ grandest ਆ ਵੀ। grandest ਕਿਵੇਂ ਹੈਗਾ? Like all his works, the work is political in nature. ਵਰਕ ਕੀ ਹੈਗਾ, ਪੋਲੀਟੀਕਲ ਹੈ। ਦੇਖੋ 1681 ਦੇ ਆਸ-ਪਾਸ ਤੁਹਾਨੂੰ ਦੱਸ ਕੇ ਸੀ ਕਿ ਇੱਕ ਐਕਸਕਲੂਜਨ ਕ੍ਰਾਈਸਿਸ ਚੱਲ ਰਿਹਾ ਸੀ,
ਐਕਸਕਲੂਜਨ ਕ੍ਰਾਈਸਿਸ ਦੇ ਵਿੱਚ ਕੀ ਸੀ ਕਿ ਜੋ ਪ੍ਰੋਟੈਸਟੈਂਟ ਸੀ ਹੈ ਨਾ, ਜੋ ਪਿਓਰਿਟਨ ਸੀ, ਉਹ ਨਹੀਂ ਚਾਹੁੰਦੇ ਸੀ that they never wanted James to be the king, who's the brother of Charles II. ਤੇ ਉਹ ਕੀ ਕਰਦੇ ਨੇ, ਮੋਟੀਵੇਟ ਕਿਸ ਨੂੰ ਕਰਦੇ ਨੇ, ਡਿਊਕ ਆਫ ਮੋਨਮਾਊਥ ਨੂੰ। ਡਿਊਕ ਆਫ ਮੋਨਮਾਊਥ ਨੂੰ ਕੀ ਕਰਦੇ ਨੇ, ਸਪੋਰਟ ਕਰਦੇ ਨੇ ਕਿ ਉਹ ਕਿੰਗ ਬਣੇ। ਓਕੇ, ਜਿਹੜਾ ਕੀ ਹੈਗਾ, ਜਿਸ ਨੂੰ ਜਿਹੜਾ ਕਿ ਚਾਰਲਸ II ਦਾ ਲੈਜੀਟੀਮੇਟ ਸਨ ਹੈ। ਬਟ ਚਾਰਲਸ II ਵੀ ਨਹੀਂ ਇਹ ਚਾਹੁੰਦਾ ਖੁਦ ਕਿ ਜਿਹੜਾ ਉਸਦੇ ਲੈਜੀਟੀਮੇਟ ਸਨ ਹੈ ਡਿਊਕ ਆਫ ਮੋਨਮਾਊਥ, ਉਹ ਕਿੰਗ ਬਣੇ। ਨਾ ਹੀ ਜੋ ਜੇਮਸ ਸੈਕੰਡ ਨੇ, ਜਿਹੜੇ ਕਿ ਨੇ ਰੋਮਨ ਕੈਥੋਲਿਕ ਨੇ ਕੱਟੜ, ਹੈ ਨਾ, ਤੁਹਾਨੂੰ ਦੱਸ ਕੇ 1685 ਦੇ ਵਿੱਚ ਉਹਨਾਂ ਦੀ ਡੈਥ ਤੋਂ ਬਾਅਦ ਜੋ ਕਿੰਗ ਬਣ ਜਾਂਦੇ ਨੇ। ਸੋ ਉਹਨਾਂ ਦੇ ਵਿੱਚ ਉਹ ਕ੍ਰਾਈਸਿਸ ਚੱਲਦਾ ਸੀ, ਉਸਦੇ ਵਿੱਚ ਜੋ ਇਹ ਵਰਕ ਨਿਕਲ ਕੇ ਆਉਂਦਾ ਗਾ। The work was written, as I have written there, the work was written at the suggestion of King Charles to secure the indictment of Shaftesbury. Big leader ਨੇ Shaftesbury, Earl of Shaftesbury, ਉਹ ਕੀ ਕਰਦੇ ਨੇ, he supported Charles II's illegitimate son, Duke of Monmouth to be the king. ਉਹ ਸਪੋਰਟ ਕਰ ਰਹੇ ਸੀ, ਕਿਤੇ ਨਾ ਕਿਤੇ ਮੋਟੀਵੇਟ ਕਰ ਕਿਸ ਨੂੰ ਕਰ ਰਹੇ ਨੇ, ਚਾਰਲਸ II ਨੂੰ, ਕਿ ਤੁਸੀਂ ਰਾਜੇ ਬਣੋ, ਤੁਸੀਂ ਕਿੰਗ ਬਣੋ। ਓਕੇ, that you deserve to be the king according to the law, ਹੈ ਨਾ, ਵੀ ਇੱਕ ਫਾਦਰ ਦਾ ਜਿਹੜਾ ਵਾਰਿਸ ਹੈਗਾ ਹੀਅਰ ਕੌਣ ਹੁੰਦਾ ਗਾ, ਹਮੇਸ਼ਾ ਉਹਦਾ ਸਨ ਹੁੰਦਾ, ਤਾਂ ਤੁਹਾਨੂੰ ਕਿੰਗ ਬਣਨਾ ਚਾਹੀਦਾ ਗਾ। ਸੋ ਇਸ ਦੇ ਵਿੱਚ ਕੀ ਹੈਗਾ, ਉਸਨੇ ਵਰਕ ਨੂੰ ਅਲਿਊਡ ਕੀਤਾ। the work has allusion, the work alludes to the story of King David and to the Bible as well. ਸੋ ਦੇਖੋ, ਤਿੰਨ ਸਟੋਰੀਜ਼ ਇੱਕ ਤਰੀਕੇ ਨਾਲ ਇਕੱਠੇ ਮੂਵ ਕਰਨਗੇ, ਇੱਕ ਬਾਈਬਲ ਦੀ, ਇੱਕ ਕਿੰਗ ਡੇਵਿਡ ਦੀ, ਹੈ ਨਾ, ਐਂਡ ਇੱਕ ਚਾਰਲਸ ਜੋ ਐਕਚੁਅਲ ਦੇ ਵਿੱਚ ਹੋ ਰਹੇ ਨੇ। ਸੋ ਹਰੇਕ ਕਰੈਕਟਰ ਕੀ ਹੈਗਾ, ਇਟ ਅਲਿਊਡਸ ਟੂ ਟੂ ਮੋਰ ਕਰੈਕਟਰਸ, ਕਿੰਗ ਡੇਵਿਡ ਨੇ, ਜਿਹੜੇ ਕਿ ਨੇ ਚਾਰਲਸ II ਹੈ ਜਾਂ ਗੋਡ ਹੈ। ਓਕੇ, ਚਾਰਲਸ II ਉਹਨਾਂ ਦੇ ਵਿੱਚ ਰੀਨ ਕਰ ਰਹੇ ਸੀ, ਗੋਡ ਵੀ ਰੀਨ ਕਰ ਰਿਹਾ ਚਾਰ ਆਪਣੇ ਹੈਵਨਸ ਦੇ ਵਿੱਚ। ਸੋ ਐਬਸਲਮ ਕੀ ਨੇ, ਡਿਊਕ ਆਫ ਮੋਨਮਾਊਥ ਹੈ, ਜਿਹੜੇ ਕਿ ਉਹਨਾਂ ਦੇ ਸਨ ਨੇ, ਜਿਹੜੇ ਕਿ ਨੇ ਐਡਮ ਨੇ ਬਾਈਬਲ ਦੇ ਅਕੋਰਡਿੰਗ। ਐਬਸਲਮ ਕੀ ਨੇ, ਕਿੰਗ ਡੇਵਿਡ ਦੀ ਸਟੋਰੀ ਦੇ ਅਕੋਰਡਿੰਗ। ਐਂਡ ਐਕੀਟੋਫੈਲ ਨੇ, ਇਸ ਤੋਂ ਇਲਾਵਾ ਐਕੀਟੋਫੈਲ ਕੌਣ ਨੇ, the whom you call Saturn or Lucifer or the Earl of Shaftesbury. Okay, so the Earl of Shaftesbury, ਇਹਨਾਂ ਦੇ ਵਿੱਚ ਕੀ ਹੈਗਾ, ਇੱਕ ਡਿਸਪਿਊਟ ਹੈ, ਜਿਸ ਦੇ ਅਕੋਰਡਿੰਗ ਕੀ ਨੇ, ਜਿਹੜੇ ਆਪਣੇ ਉਹ ਕਿੰਗ ਬਣਨਾ ਚਾਹੁੰਦੇ ਨੇ। the Duke of Monmouth wants to be the king and he prepares for war. There's no war any at all. The work ends with a speech of with a positive speech of King David. Work and there's no fight at all, but just remember the titles, that which character alludes to which character. Okay, ਕਿਹੜਾ character ਕਿਸ character ਨੂੰ allude ਕਰਦਾ ਗਾ, ਇਹ clear ਹੋਗਾ ਵੀ ਸਭ ਨੂੰ? Any questions about that? Because ਮੈਨੂੰ ਲੱਗ ਰਿਹਾ ਵੀ ਤੁਹਾਨੂੰ ਸ਼ਾਇਦ clear ਨਹੀਂ ਹੋਇਆ ਹੋਣਾ ਹੈ। ਗਰਿਮਾ ਮੈਮ clear ਹੋ ਗਿਆ ਜੀ? Sir, no. ਨਹੀਂ ਹੋਇਆ? Sir. Okay, ਮੈਂ ਤੁਹਾਨੂੰ ਫਿਰ ਤੋਂ ਦੱਸਦਾ, ਦੇਖੋ easy ਕਰਕੇ ਦੱਸਦਾ ਥੋੜਾ ਜਿਹਾ। ਇਹ ਵੀ ਇੱਕ ਸੈਟਾਇਰ ਹੈ ਵੀ, the work is political in nature. So there are 3 stories. ਦੇਖੋ allusion ਕੀ ਹੁੰਦਾ, ਸਟੋਰੀਜ਼ ਦੇ ਵਿੱਚ ਨਾ allusion ਕ੍ਰੀਏਟ ਕੀਤਾ ਜਾਂਦਾ ਕਈ ਵਾਰੀ। ਦੇਖੋ ਇਹ ਇੱਕ ਪਰਸਨ ਹੈ, ਉਸਦੀ ਇੱਕ ਵਾਈਫ ਹੈ। ਵਨ ਡੇ ਕੋਈ ਪਰਸਨ ਆਉਂਦਾ ਗਾ ਤੇ ਉਸਨੂੰ, ਉਸ ਜੋ ਉਹਨਾਂ ਦੀ ਵਾਈਫ ਹੈ, ਉਸ ਪਰਸਨ ਦੀ ਉਸਨੂੰ ਕਿਡਨੈਪ ਕਰਕੇ ਲੈ ਕੇ ਚਲਾ ਜਾਂਦਾ ਹੈ, ਤੇ ਜਿਸ ਦੀ ਵਜ੍ਹਾ ਕਰਕੇ ਉਹਨਾਂ ਦੀ ਫਾਈਟ ਹੁੰਦੀ ਹੈ। ਸੋ ਇਨ ਦ ਐਂਡ ਦ ਬੈਡ ਪਰਸਨ ਗੈਟਸ ਕਿਲਡ ਹੂ ਹੈਜ਼ ਅਬਡਕਟਡ ਦ ਵਾਈਫ ਆਫ ਦੈਟ ਪਰਸਨ। ਉਸਦੀ ਵਾਈਫ ਨੂੰ ਅਰੈਸਟ ਕੀਤਾ ਹੈ ਤੇ ਉਸਨੂੰ ਕੀ ਹੈਗਾ, ਉਸਨੂੰ ਸਜ਼ਾ ਮਿਲ ਜਾਂਦੀ ਹੈ। ਸੋ ਹੁਣ ਮੰਨ ਲਓ ਇੱਕ ਸਿੰਪਲ ਜਿਹੀ ਸਟੋਰੀ ਤੁਹਾਨੂੰ ਸੁਣਾਈ ਹੈ, ਇਹ ਸਟੋਰੀ ਕਿਸ ਨੂੰ ਅਲਿਊਡ ਕਰਦੀ ਹੈਗੀ, ਕਿਸ ਦਾ ਅਲਿਊਜ਼ਨ ਹੈ? ਰਾਮਾਇਣ ਦਾ, ਹੈ ਨਾ, that Rama, Lakshmana and Sita gets abducted by Ravana gets killed by Rama then, and the story ends happily, ਹੈ ਨਾ। ਤਾਂ ਇੱਕ ਦੇਖੋ, ਇੱਕ ਛੋਟੀ ਸਟੋਰੀ ਕੀ ਹੈਗੀ, ਅਲਿਊਡ ਕਰ ਰਹੀ ਹੈ ਉਸ ਤਰੀਕੇ ਨੂੰ। ਇਸੇ ਤਰੀਕੇ ਨਾਲ ਇੱਥੇ ਵੀ ਜਿਹੜੀ ਸਟੋਰੀ ਹੈਗੀ, ਕਿੰਗ ਡੇਵਿਡ ਦੀ ਸਟੋਰੀ ਹੈ। ਕਿੰਗ ਡੇਵਿਡ ਦੇ ਵਿੱਚ ਕੀ ਸੀ ਵੀ, ਬਾਈਬਲ ਦੇ ਵਿੱਚ ਇੱਕ ਸਟੋਰੀ ਹੈ ਕਿੰਗ ਡੇਵਿਡ ਦੀ ਵੀ, ਜਿਸ ਦੇ ਵਿੱਚ ਕੀ ਹੈਗਾ, ਐਬਸੋਲੈਮ ਹੈ ਜੋ, ਉਸਨੂੰ ਆਪਦੇ ਫਾਦਰ ਦੇ ਖਿਲਾਫ ਹੀ ਖੜਾ ਕਰ ਦਿੱਤਾ ਜਾਂਦਾ ਹੈ ਐਕੀਟੋਫੈਲ ਦੁਆਰਾ। ਐਕੀਟੋਫੈਲ ਇੱਕ ਬੈਡ ਕੈਰੈਕਟਰ ਹੈ, ਉਸਦੇ ਦੁਆਰਾ ਆਪਦੇ ਫਾਦਰ ਦੇ ਦੁਆਰਾ ਖਿਲਾਫ ਹੀ ਐਬਸੋਲਮ ਨੂੰ ਕਿੰਗ ਡੇਵਿਡ ਦੇ ਖਿਲਾਫ ਹੀ ਖੜਾ ਕਰ ਦਿੱਤਾ ਜਾਂਦਾ ਹੈ। ਦੂਸਰਾ ਕੀ ਹੈ, ਗੋਡ ਹੈ ਨਾ, ਜਿਵੇਂ ਗੋਡ ਦਾ ਕਨਸੈਪਟ ਆਪਣੇ ਬਾਈਬਲ ਦੇ ਵਿੱਚ, ਐਡਮ ਨੂੰ ਕਿਵੇਂ ਖੜਾ ਕਰ ਦਿੱਤਾ ਜਾਂਦਾ, ਕਿਸ ਦੇ ਖਿਲਾਫ? ਗੋਡ ਦੇ ਖਿਲਾਫ, ਬਾਈ ਈਟਿੰਗ ਫਰੋਮ ਦਾ ਟਰੀ ਆਫ ਨੌਲੇਜ, ਕਿ ਤੁਸੀਂ ਟਰੀ ਆਫ ਨੌਲੇਜ ਤੋਂ ਖਾਧਾਗਾ, ਹੈ ਨਾ, ਐਪਲ ਤੋੜ ਕੇ ਖਾਧਾਗਾ ਉਹ। ਸੋ ਇਸ ਤਰੀਕੇ ਨਾਲ ਉਸਨੂੰ
ਐਡਮ ਕਿਸ ਦੇ ਖਿਲਾਫ ਕਰ ਦਿੱਤਾ ਇਹਨੇ, ਐਡਮ ਐਂਡ ਈਵ ਨੂੰ ਗੋਡ ਦੇ ਖਿਲਾਫ, ਜਿਹੜਾ ਕਿ ਉਹਨਾਂ ਦਾ ਫਾਦਰ ਹੈ ਬਾਈਬਲ ਦੇ ਅਕੋਰਡਿੰਗ। ਦੇਖੋ 2 ਸਟੋਰੀਜ਼ ਹੈਗੇ ਨਾ। ਤੀਸਰੀ ਚੀਜ਼ ਕਿ ਉਸੇ ਦੇ ਨਾਲ ਹੀ ਅਲੂਡ ਕਰਨ ਦੇ, ਉਸਨੇ ਚੀਜ਼ਾਂ ਨੂੰ ਜਸਟੀਫਾਈ ਕਰਨ ਵਾਸਤੇ ਆਪਦੀ ਸਟੋਰੀ ਨੂੰ, ਹਨਾ, ਇਹਨਾਂ ਨੇ ਕਿ 2 ਸਟੋਰੀਜ਼ ਨੂੰ ਜੋ ਬਾਈਬਲ ਦੇ ਵਿੱਚੋਂ ਬਿਬਲੀਕਲ ਜਿਹੜੀਆਂ ਆਪਣੇ ਇਹਨਾਂ ਨੇ ਐਗਜ਼ਾਮਪਲਸ ਲਈਆਂ ਨੇ। ਤੇ ਚਾਰਲਸ 2 ਦੇ ਖਿਲਾਫ ਕਿਸ ਨੂੰ ਖੜਾ ਕਰ ਦਿੱਤਾ ਗਿਆ ਹੈਗਾ, ਡਿਊਕ ਆਫ ਮੋਨਮਾਊਥ ਨੂੰ, ਜਿਹੜਾ ਕਿ ਉਸਦਾ ਨਾਜਾਇਜ਼ ਔਲਾਦ ਹੈ। ਉਸਦੀ ਉਹ ਚਾਹੁੰਦੇ ਨੇ ਕਿ ਇਹ ਕਿੰਗ ਬਣੇ, ਪਿਓਰੀਟਨਸ ਨੇ ਜੋ, ਬਟ ਉਹ ਨਹੀਂ ਚਾਹੁੰਦੇ ਕਿ ਇਹ ਕਿੰਗ ਬਣੇ। ਸੋ ਹੀ ਇਜ਼ ਅ ਸਿੰਪਲ ਮੈਨ। ਸਟੋਰੀ ਦੇ ਵਿੱਚ ਵੀ ਡਿਊਕ ਆਫ ਮੋਨਮਾਊਥ ਨੂੰ ਸਿੰਪਲ ਐਂਡ ਓਪਨ ਹਾਰਟਡ ਪਰਸਨ ਦਿਖਾਇਆ ਗਿਆ, ਜਿਹੜਾ ਕਿ ਕਿਸੇ ਦੀ ਵੀ ਗੱਲਾਂ ਚ ਆ ਜਾਂਦਾ। ਬਟ ਓਕੇ, ਸੋ ਲੈਟਸ ਮੂਵ ਅਹੈਡ। ਠੀਕ ਹੈ ਵੀ, ਜੇ ਨਹੀਂ ਸਮਝਿਆ ਫਿਰ ਵੀ ਕੋਈ ਨਹੀਂ, ਮੈਨੂੰ ਕਾਲ ਕਰ ਲਿਆ ਬਾਅਦ ਚ। ਓਕੇ, so then we have the medal. The work was published in 1682. It is a satire against sedition, which was replied by Shadwell in Medal of Bays. ਜੋ ਸੈਡੀਸ਼ਨ ਸੀਗੀ, ਕਿਸ ਦੁਆਰਾ ਸੈਡੀਸ਼ਨ ਕੀਤੀ ਗਈ, ਬੇਈਮਾਨੀ ਕੀਤੀ ਜਾਂਦੀ ਹੈਗੀ। ਜੋ ਆਪਣੇ ਕੈਰੈਕਟਰ ਨੇ ਅਰਲ ਆਫ ਸ਼ੇਫਟਸਬਰੀ ਨੇ, ਉਹਨਾਂ ਨੇ ਆਪਦੇ ਇੱਕ ਫਾਦਰ ਦੇ ਖਿਲਾਫ ਇੱਕ ਬੇਟੇ ਨੂੰ ਖੜਾ ਕਰ ਰਹੇ ਨੇ, ਹਨਾ। ਤਾਂ ਉਸਦੇ ਖਿਲਾਫ ਹੀ ਕੀ ਹੈਗਾ, ਇਹ ਇੱਕ ਜਿਹੜੀ ਸਟੋਰੀ ਖੜੀ ਕੀਤੀ ਜਾਂਦੀ ਹੈ ਉਹਨਾਂ ਦੇ ਖਿਲਾਫ ਹੀ ਲਿਆਂਦਾ ਜਾਂਦਾ ਹੈ। ਓਕੇ, ਗੋਟ ਇਟ। ਸੋ ਸ਼ੈਡਵੈਲ ਦਾ ਜਿਹੜਾ ਰਿਪਲਾਈ ਕੀਤਾ, ਸੌਰੀ ਸ਼ੈਡਵੈਲ ਨੇ ਇਸ ਦਾ ਰਿਪਲਾਈ ਕਰਦੇ ਨੇ ਦਾ ਮੈਡਲ। ਇਹ ਦੱਸਣਾ ਜ਼ਰੂਰੀ ਹੈ ਵੀ ਦੇਖੋ ਕਿਸ ਨੇ ਰਿਪਲਾਈ ਕੀਤਾ ਸੀ ਇਸਦਾ, ਇਹ ਚੀਜ਼ ਯਾਦ ਰੱਖਣੀ ਹੈਗੀ, ਬਿਕੋਜ਼ ਇਸ ਦਾ ਰੀਜ਼ਨ ਕੀ ਅੱਗੇ ਤੁਹਾਨੂੰ ਪਤਾ ਲੱਗੇਗਾ। The work was replied by Thomas Shadwell in the Medal of Bays. So ਇਹਨਾਂ ਨੇ the medal ਲਿਖਿਆ, the work was replied by the Medal of Bays by Shadwell. Shadwell ਇਸ ਦੇ ਰਿਪਲਾਈ ਚ ਲਿਖਦੇ ਨੇ the Medal of Bays. Then we have McFlackno, or a satire upon the true blue Protestant. So true blue Protestant ਨੇ ਜਿਹੜੇ, ਉਹਨਾਂ ਦੇ ਉੱਪਰ ਰਿਪਲਾਈ ਦਿੰਦੇ ਨੇ ਉਹਨਾਂ ਨੂੰ। ਮੈਕਫਲੈਕਨੋ ਕੀ ਹੈਗਾ ਹੁਣ, Macflecknoe was an old Irish poet who was a king of dullness. ਇਹ ਵੀ ਇੱਕ ਤੇ ਦੇਖੋ ਸੈਟਾਇਰ ਹੈ, ਕਿਸ ਦੇ ਖਿਲਾਫ ਹੈ, ਟਾਮਸ ਸ਼ੈਡਵੈਲ ਦੀ। ਉਸਨੇ ਕਿਉਂਕਿ ਇਹਨਾਂ ਨੇ ਦ ਮੈਡਲ ਲਿਖਿਆ ਸੀ ਡਰਾਇਡਨ ਕਰਨ ਵਾਸਤੇ, ਇਹ ਲਿਖਦੇ ਨੇ ਮੈਕਫਲੈਕਨੋ। ਓਕੇ, ਸੋ ਮੈਕਫਲੈਕਨੋ ਇਜ਼ ਰਿਟਨ, ਇਟ ਇਜ਼ ਅ ਸੈਟਾਇਰ ਅਗੇਂਸਟ ਟਾਮਸ ਸ਼ੈਡਵੈਲ। ਫਲੈਕਨੋ ਕੌਣ ਨੇ ਵੀ, he was an old Irish poet, ਇੱਕ old Irish poet ਨੇ, who is the king of dullness, who is thinking of choosing a fit year. ਇੱਕ ਬਹੁਤ ਬੋਰਿੰਗ ਪੋਇਟ ਨੇ ਇੱਕ ਤਰੀਕੇ ਨਾਲ, ਡਲਨੈਸ ਨੇ, ਡਲ ਨੇ, ਆਪਦੇ ਰੀਨ ਕਰ ਰਹੇ ਨੇ ਆਪਦੇ ਡਲਨੈਸ ਦੇ ਰੀਜ਼ਨ ਦੇ ਵਿੱਚ। he has numerous children, ਉਸਦੇ ਬਹੁਤ ਸਾਰੇ ਬੱਚੇ ਨੇ। ਬਹੁਤ ਸਾਰੇ ਬੱਚੇ ਕੌਣ ਨੇ, ਉਹਨਾਂ ਚ ਸ਼ੈਡਵੈਲ ਵੀ ਇੱਕ ਹੈ। ਦੇਖੋ ਫਲੈਕ ਨੂੰ ਤੁਹਾਨੂੰ ਦੱਸ ਕੇ ਕਿ ਐਕਚੁਅਲੀ ਇੱਕ ਪੋਇਟ ਸੀ, ਉਹ ਆਇਰਿਸ਼ ਪੋਇਟ ਸੀਗੇ, ਬਹੁਤ ਹੀ ਜ਼ਿਆਦਾ ਬੋਰਿੰਗ ਸੀ। ਤਾਂ ਉਹਨਾਂ ਦੇ ਨਾਲ ਦੇਖੋ ਡਰਾਇਡਨ ਨੂੰ ਕੋਈ ਪ੍ਰੋਬਲਮ ਨਹੀਂ ਸੀ, ਬਟ ਉਹ ਸ਼ੈਡਵੈਲ ਨੂੰ ਇਨਸਲਟ ਕਰਨ ਵਾਸਤੇ, ਸ਼ੈਡਵੈਲ ਦੀ ਜੋ ਪਰਸਨੈਲਿਟੀ ਉਸਨੂੰ ਡੈਮੇਜ ਕਰਨ ਦੇ ਲਈ ਕੀ ਲਿਖਦੇ ਨੇ, ਮੈਕਫਲੈਕਨੋ। ਤਾਂ ਮੈਕਫਲੈਕਨੋ ਕਿਨੇ ਹੁਣ ਸੋਚ ਰਹੇ ਨੇ ਇਨ ਹਿਜ਼ 올ਡ ਏਜ, ਆਪਦੀ 올ਡ ਏਜ ਦੇ ਵਿੱਚ ਹੈ। ਸੋ ਹੀ ਇਜ਼ ਥਿੰਕਿੰਗ ਆਫ ਅ ਫਿਟ ਹੀਅਰ, ਕਿ ਉਸਦੀ ਜੋ ਬੋਰੀਅਤ ਦੀ ਜੋ ਵਿਰਾਸਤ ਹੈ, ਜੋ ਉਸਦੀ ਬੋਰੀਅਤ ਵਾਲੀ ਪ੍ਰਾਪਰਟੀ ਹੈ, ਉਸਦਾ ਮਾਲਕ ਕੌਣ ਬਣੂਗਾ, ਉਸਦਾ ਜੋ ਵਾਰਿਸ ਹੈ ਉਹ ਕੌਣ ਬਣਨਾ ਚਾਹੀਦਾਗਾ, ਕੌਣ ਬਣੇਗਾ, ਮੈਕਫਲੈਕਨੋ, ਸੌਰੀ ਸ਼ੈਡਵੈਲ। ਬਿਕੋਜ਼ ਹੀ ਥਿੰਕਸ ਹੀ ਇਜ਼ ਡਲੈਸਟ ਆਫ ਆਲ, ਕਿਉਂਕਿ ਉਸਨੂੰ ਲੱਗਦਾ ਕਿ ਉਸ ਤੋਂ ਵੱਧ ਬੋਰਿੰਗ ਪਰਸਨ ਕੋਈ ਹੋਰ ਨਹੀਂ ਸਕਦਾ। ਇਨੀਸ਼ੀਅਲੀ ਜਿਹੜਾ ਇਹਨਾਂ ਨੇ ਵਰਕ ਕਿਸੇ ਅਨੋਨੀਮਸਲੀ ਪਬਲਿਸ਼ ਕੀਤਾ ਸੀ, ਸਭ ਨੂੰ ਵੈਸੇ ਤਾਂ ਪਤਾ ਹੀ ਲੱਗ ਗਿਆ ਸੀ ਕਿ ਡਰਾਇਡਨ ਨੇ ਲਿਖਿਆ ਵਰਕ ਇਹ, ਬਟ ਇਹਨਾਂ ਨੇ ਆਪਦਾ ਨਾਮ ਨਹੀਂ ਦਿੱਤਾ ਸੀ ਉਸਦੇ ਵਰਕ ਦੇ ਅੰਡਰ ਨੀਚੇ ਨਾ। ਬਟ ਬਾਅਦ ਦੇ ਵਿੱਚ ਕੀ ਹੈ, ਇਸ ਨੂੰ ਇਹਨਾਂ ਦਾ ਨਾਮ ਦੇ ਦਿੱਤਾ ਗਿਆ ਡਰਾਇਡਨ ਦਾ। ਦੇਖੋ ਇੱਕ ਮੈਨੂੰ ਦੀ ਕੋਟ ਮੈਨੂੰ ਬੜੀ ਵਧੀਆ ਲੱਗੀ ਸੀ, ਮੈਂ ਨੋਟਸ ਦੇ ਵਿੱਚ ਵੀ ਪਾਤੀ, ਇੱਥੇ ਵੀ ਪਾਈ ਹੈ। The rest to some faint meaning make pretense, but Shadwell never deviates into sense. ਜਿਹੜੇ ਬਾਕੀ ਸਾਰੇ ਨੇ ਕਿਤੇ ਨਾ ਕਿਤੇ ਉਹ ਸੈਂਸ ਵਾਲੀ ਗੱਲ ਕਰ ਜਾਂਦੇ ਨੇ, ਕਿਤੇ ਨਾ ਕਿਤੇ ਗੱਲਾਂ ਮੀਨਿੰਗਫੁਲ ਗੱਲ ਕਰ ਦਿੰਦੇ ਨੇ ਬਾਕੀ ਸਾਰੇ ਪੋਇਟਸ ਨੇ, ਬਟ ਜੋ ਸ਼ੈਡਵੈਲ ਹੈ he never deviates into sense, ਉਹ ਕਦੇ ਵੀ ਸੈਂਸ ਵਾਲੀ ਗੱਲ ਨਹੀਂ ਕਰਦਾ। ਓਕੇ, ਸੋ 1682 ਦੇ ਵਿੱਚ ਇਹ ਵਰਕ ਪਬਲਿਸ਼ ਕੀਤਾ ਗਿਆ ਸੀ ਵੀ ਮੈਕਫਲੈਕ ਨੂੰ। ਆ ਲੈਂਪੂਨ ਹੈ, ਇਹ ਚੀਜ਼ ਯਾਦ ਰੱਖੋ, ਲੈਂਪੂਨ ਇਹ ਤੁਹਾਡੇ ਟੈਟ ਦੇ ਐਗਜ਼ਾਮ ਚ ਪੁੱਛਿਆ ਗਿਆ ਸੀ, ਆਈ ਰਿਮੈਂਬਰ ਕਈ ਸਾਲ ਪਹਿਲਾਂ ਟੈਟ ਦੇ ਐਗਜ਼ਾਮ ਦੇ ਵਿੱਚ ਵੀ ਐਸੀ ਵਾਟ ਇਜ਼ ਅ ਲੈਂਪੂਨ, ਕੁਛ ਇਦਾਂ ਦਾ ਕੁਐਸਚਨ ਆਇਆ ਸੀ ਕਿ ਲੈਂਪੂਨ ਕੀ ਹੁੰਦਾ। ਸੋ ਇਟ ਇਜ਼ ਅ ਪਰਸਨਲ ਸੈਟਾਇਰ, ਜਦੋਂ ਕਿਸੇ ਤੇ ਪਰਸਨਲ ਸੈਟਾਇਰ ਹੁੰਦਾ ਉਸਨੂੰ ਲੈਂਪੂਨ ਬੋਲਦੇ ਨੇ। ਨੈਕਸਟ ਵਰਕ ਵੀ ਹੈਵ ਰਿਲੀਜੀਓ ਲਾਈਕੀ। ਰਿਲੀਜੀਓ ਲਾਈਕੀ ਇਹ ਵਰਕ ਵੀ ਇੰਪੋਰਟੈਂਟ ਹੈ, ਕਿਸ ਚੀਜ਼ ਨੂੰ ਸਪੋਰਟ ਕਰਦੇ, ਜਿੰਨੀ ਕਿ ਇਨਫੋਰਮੇਸ਼ਨ ਦਿੱਤੀ ਇੰਨੀ ਇੰਪੋਰਟੈਂਟ ਹੈਗੀ ਆ ਵੀ। ਓਕੇ, ਜੇ ਤੁਹਾਨੂੰ ਪਿੱਛੇ ਇਹਨਾਂ ਚ ਕੋਈ ਕੁਐਸਚਨ ਨਹੀਂ ਆਇਆ ਤਾਂ ਅੱਗੇ ਆ ਸਕਦਾ
ਕੋਈ ਵੱਡੀ ਗੱਲ ਨਹੀਂ, ਕਿਉਂਕਿ ਇੰਪੋਰਟੈਂਟ ਹੈਗਾ, ਮੈਨੂੰ ਪਤਾ ਹੈ। ਓਕੇ, ਆਪਾਂ ਨੂੰ ਪਤਾ ਲੱਗਦਾ ਵੀ ਕਿਸ ਐਗਜ਼ਾਮ ਵਿੱਚ ਕਿਹੜੇ ਵਰਕ ਦੀ ਕਿੰਨੀ ਇੰਪੋਰਟੈਂਸ ਹੈ। ਇਸ 'ਚ ਤੁਹਾਨੂੰ 1 ਜਾਂ 2 ਕੁਐਸਚਨ ਸ਼ੋਰ ਨੇ, ਤੇ ਅਜੇ ਜਿੰਨੇ ਵੀ ਕੀਤੇ ਨੇ ਹਾਲੇ ਤੱਕ ਮੇਰੇ ਖਿਆਲ 'ਚ ਆ ਜਾਣਗੇ, ਜੇ ਨਹੀਂ ਹੈ ਮਤਲਬ ਕਿ ਇਸ ਦੇ ਵਿੱਚ ਤੁਹਾਨੂੰ 2 ਜਾਂ 3 ਕੁਐਸਚਨ ਆਉਣੇ ਨੇ ਡਰਾਈਡਨ ਦੇ ਵਿੱਚੋਂ, ਇੰਨਾ ਇੰਪੋਰਟੈਂਟ ਆਥਰ ਹੈ। ਓਕੇ, ਦ ਟਾਈਟਲ ਮੀਨਸ ਦ ਰਿਲੀਜਨ ਆਫ ਅ ਲੇਮੈਨ। ਲੇਮੈਨ ਹੁੰਦਾ ਕਾਮਨ ਮੈਨ, ਕੋਈ ਵੀ। ਟਾਈਟਲ ਦਾ ਮਤਲਬ ਕੀ ਹੈਗਾ, ਕਿਸੇ ਵੀ ਕਾਮਨ ਬੰਦੇ ਦਾ ਰਿਲੀਜਨ, ਆਮ ਆਦਮੀ ਦਾ ਜਿਹੜਾ ਧਰਮ ਕੀ ਹੈ। ਇਟ ਆਰਗੂਸ ਫॉर द credibility of Christian religion and against deism। ਇਹ ਸਪੋਰਟ ਕਰਦਾ ਹੈਗਾ ਐਂਗਲੀਕਨ ਚਰਚ ਨੂੰ। ਜਿਹੜਾ ਵਰਕ ਕੀ ਹੈਗਾ ਵੀ ਐਂਗਲੀਕਨ ਚਰਚ ਨੂੰ ਸਪੋਰਟ ਕਰਦਾ ਹੈ। ਓਕੇ, there is nothing spiritual, it is theological and controversial। ਦੇਖੋ ਵੀ ਉਹਨਾਂ ਦਿਨਾਂ 'ਚ 2 ਚਰਚਸ ਸੀਗੀਆਂ ਉਹਨਾਂ ਦਿਨਾਂ 'ਚ ਫੇਮਸ। ਇੱਕ ਤਾਂ ਰੋਮਨ ਕੈਥੋਲਿਕ ਚਰਚ ਹੈ ਵਿਚ ਇਜ਼ ਇਨ ਰੋਮ, ਐਂਡ ਦ ਸੈਕੰਡ ਵਨ ਇਜ਼ ਐਂਗਲੀਕਨ ਚਰਚ, ਜਿਹੜੀ ਕੀ ਹੈਗੀ ਇੰਗਲੈਂਡ ਦੇ ਵਿੱਚ ਹੈ। ਸੋ ਆਬਵੀਅਸਲੀ ਹੀ ਸਪੋਰਟਡ ਦ ਚਰਚ ਆਫ ਇੰਗਲੈਂਡ। ਐਲਿਜ਼ਾਬੈਥ ਦੇ ਆਉਣ ਤੋਂ ਬਾਅਦੋਂ ਸ਼ੀ ਟਰਾਈਡ ਟੂ ਚੈਂਪੀਅਨ ਦ ਚਰਚ ਆਫ ਐਂਗਲੀਕਨ, ਜਿਹੜੀ ਆਪਣੀ ਇੰਗਲੈਂਡ ਦੀ ਚਰਚ ਸੀ, ਹਨਾ, ਉਸਨੂੰ ਉਹਨਾਂ ਨੇ ਸਪੋਰਟ ਕੀਤੀ ਉਸਨੂੰ ਇਸ ਤਰੀਕੇ ਨਾਲ ਸਪੋਰਟ ਕੀਤੀ ਕਿ ਵੀ ਇਹ ਮੇਨ ਰਿਲੀਜਨ ਬਣ ਜਾਏ, ਤਾਂ ਕਿ ਜਿਹੜੀ ਪਾਵਰ ਸ਼ਿਫਟ ਕਦੇ ਵੀ ਰੋਮ ਕੰਟਰੀ ਤੋਂ ਬਾਹਰ ਕਿਸੇ ਹੋਰ ਦੇਸ਼ 'ਚ ਨਾ ਹੋਵੇ, ਹਨਾ। ਤੇ ਇਸ ਕਰਕੇ ਉਹਨਾਂ ਨੇ ਐਂਗਲੀਕਨ ਚਰਚ ਨੂੰ ਸਪੋਰਟ ਕੀਤਾ। ਦੇਖੋ ਹੁਣ ਤੱਕ ਕਿਸ ਨੂੰ ਸਪੋਰਟ ਕਰ ਰਹੇ ਸੀ, ਰੋਮਨ ਕੈਥੋਲਿਸਿਜ਼ਮ ਨੂੰ ਸਪੋਰਟ ਕਰ ਰਹੇ ਸੀ, ਬਟ ਅਗੇਨ ਹੀ ਚੇਂਜ ਰਿਲੀਜਨ। ਇੱਥੇ ਫਿਰ ਤੋਂ ਚੇਂਜ ਕਰ ਲੈਂਦੇ ਨੇ, ਰਿਲੀਜੀਓ ਲੈਕੀ ਦੇ ਵਿੱਚ ਉਹ ਐਂਗਲੀਕਨ ਚਰਚ ਨੂੰ ਸਪੋਰਟ ਕਰ ਰਹੇ ਨੇ। ਓਕੇ, ਦੇਖੋ ਕਿਤੇ ਪਿਓਰੀਟਨਸ ਨੂੰ ਸਪੋਰਟ ਕਰਦੇ ਨੇ, ਕਿਤੇ ਇਸ ਤੋਂ ਬਾਅਦ ਫਿਰ ਪਿਓਰੀਟਨਸ ਦੇ ਜਾਣ ਤੋਂ ਬਾਅਦ ਕਿਸ ਨੂੰ ਸਪੋਰਟ ਕਰਦੇ ਨੇ, ਰੋਮਨ ਕੈਥੋਲਿਕਸ ਨੂੰ। ਉਹਨਾਂ ਦੀ ਸਰਕਾਰ ਚੱਲੇ ਉਹਨਾਂ ਨੂੰ ਸਪੋਰਟ ਕਰ ਦੇਣਗੇ, ਐਂਡ ਹੇਅਰ ਹੀ ਸਪੋਰਟਿੰਗ ਦ ਐਂਗਲੀਕਨ ਚਰਚ। ਸੋ ਇੰਨੀ ਇਨਫੋਰਮੇਸ਼ਨ ਬਹੁਤ ਹੈ ਇਸ ਦੇ ਲਈ ਵੀ। ਦੈਨ ਵੀ ਹੈਵ ਦ ਟੂ ਦ ਮੈਮਰੀ ਆਫ ਮਿਸਟਰ ਓਲਡਹੈਮ। ਇਹ ਵਰਕ ਦਾ ਟਾਈਟਲ ਯਾਦ ਰੱਖ ਲਓ ਬਸ। ਦ ਵਰਕ ਇਜ਼ ਨਾਟ ਇੰਪੋਰਟੈਂਟ, ਨਾਟ ਇਵਨ ਦ ਟਾਈਟਲ ਇਜ਼ ਇੰਪੋਰਟੈਂਟ, ਬਟ ਵੀ ਆਰ ਸਪੋਜ਼ ਟੂ ਗਿਵ ਯੂ ਦ ਲਿਸਟ। ਥੋੜਾ ਜਿਹਾ ਵੀ ਚਲੋ 1-2 ਲਿਖ ਲਿਓ, ਹਨਾ, ਨਾਲ ਕਈ ਵਾਰ ਹੋ ਸਕਦਾ ਪੁੱਛਿਆ ਜਾਵੇ। The next work we have Threnodiya Augustialis। The work was written in 1685, written in praise of Charles II। ਸੇਮ ਈਅਰ ਜਿਸ ਈਅਰ ਦੇ ਵਿੱਚ ਉਹਨਾਂ ਚਾਰਲਸ II ਦੀ ਡੈਥ ਹੁੰਦੀ ਹੈ ਵੀ, ਉਹਨਾਂ ਦੀ ਪ੍ਰੇਜ਼ ਦੇ ਵਿੱਚ ਜਿਹੜਾ ਵਰਕ ਲਿਖਿਆ ਜਾਂਦਾ ਹੈਗਾ ਥ੍ਰੈਨੋਡੀਆ ਆਗਸਟਿਆਲਿਸ 1685 ਦੇ ਵਿੱਚ। ਤੇ ਚਾਰਲਸ II ਤੋਂ ਬਾਅਦ ਜੇਮਸ II ਨੇ, ਜਿਹੜੇ ਹੁਣ ਉਹ ਕਿੰਗ ਬਣਨਗੇ 3 ਸਾਲਾਂ ਤੱਕ, ਉਹਨਾਂ ਦੀ ਜਿਹੜੀ ਉਹ ਕੰਟੀਨਿਊ ਕਰਨਗੇ 88 ਤੱਕ। ਠੀਕ ਹੈ ਬਈ। ਤਾਂ ਦੇਖੋ 1687 ਦੇ ਵਿੱਚ ਜਿਹੜਾ ਇਹਨਾਂ ਦਾ ਲਾਸਟ ਇੰਪੋਰਟੈਂਟ ਵਰਕ ਆ ਉਹ ਆਉਂਦਾ ਹੈਗਾ ਦ ਹਿੰਡ ਐਂਡ ਦ ਪੈਂਥਰ। ਓਕੇ, ਚਾਰਲਸ II ਹੈਜ਼ ਡਾਈਡ ਇਨ 1685, ਤੇ ਇਸ ਕਰਕੇ ਉਹਨਾਂ ਦੇ ਵਾਸਤੇ ਇਹਨਾਂ ਨੇ ਵਰਕ ਲਿਖ ਚੁੱਕੇ ਨੇ ਥ੍ਰੈਨੋਡੀਆ ਆਗਸਟਿਆਲਿਸ। ਓਕੇ, ਸੋ ਹੁਣ ਤੁਹਾਨੂੰ ਪਤਾ ਕਿ ਜਿਹੜੇ ਅਗਲੇ ਜਿਹੜੇ ਕਿੰਗ ਬਣਦੇ ਨੇ, ਹੀ ਇਜ਼ ਐਨ ਐਕਸਟ੍ਰੀਮਿਸਟ, ਹੀ ਇਜ਼ ਅ ਰੋਮਨ ਕੈਥੋਲਿਕ ਐਕਸਟ੍ਰੀਮਿਸਟ। ਉਹ ਐਕਸਟ੍ਰੀਮਿਸਟ ਨੇ, ਫੰਡਾਮੈਂਟਲਿਸਟ ਨੇ, ਕੱਟੜ ਵਿਅਕਤੀ ਨੇ ਬਿਲਕੁਲ, ਜਿਹੜੇ ਰੋਮਨ ਕੈਥੋਲਿਕਸ ਨੇ। ਓਕੇ, ਸੋ ਇਸੇ ਕਰਕੇ ਉਹਨਾਂ ਦੇ ਵਿੱਚ ਰਿਲੀਜਨ ਦੇ ਵਿੱਚ ਇਸ਼ੂ ਚੱਲ ਰਿਹਾ ਸੀ, ਐਂਗਲੀਕਨ ਚਰਚ ਤੇ ਰੋਮਨ ਕੈਥੋਲਿਸਿਜ਼ਮ ਜਿਹੜੀ ਚਰਚ ਹੈ ਨਾ, ਰੋਮਨ ਕੈਥੋਲਿਕ ਚਰਚ, ਉਸ ਦੇ ਵਿੱਚ ਕਨਫਲਿਕਟ ਸੀ। ਸੋ he defends the Roman Catholic Church against Anglican Church, which is supported in religio laici। ਦੇਖੋ ਜਿਹੜੀ ਚਰਚ ਇਹਨਾਂ ਨੇ ਸਪੋਰਟ ਕੀਤਾ ਰਿਲੀਜੀਓ ਲਾਈਕੀ ਦੇ ਵਿੱਚ, ਉਸ ਦੇ ਹੁਣ ਖਿਲਾਫ ਲਿਖ ਰਹੇ ਨੇ ਕਿਸੇ ਆਪਦੇ ਵਰਕ ਦੇ ਵਿੱਚ ਹੀ, ਦ ਹਿੰਡ ਐਂਡ ਦ ਪੈਂਥਰ ਦੇ ਵਿੱਚ। In it he uses an animal fable to represent various sects of Christianity। Animal fables ਨੇ ਵੀ, ਫੇਬਲ ਹੁੰਦੀਆਂ ਨੇ ਜੋ ਸਟੋਰੀਜ਼ ਨੇ ਜਿਨ੍ਹਾਂ ਦੇ ਵਿੱਚ ਐਨੀਮਲਸ ਦੇ ਡੂ ਟਾਕ, ਇੱਕ ਦੂਸਰੇ ਨਾਲ ਗੱਲਬਾਤ ਕਰਦੇ ਨੇ ਉਹ, ਤੇ ਉਹਨਾਂ ਦੇ ਥਰੂ ਕੀ ਨੇ ਜਿਹੜੇ ਥੀਮਸ ਨੇ ਉਹ ਐਕਸਪ੍ਰੈਸ ਕੀਤੇ ਨੇ, ਥੀਮਸ ਐਕਸਪਲੋਰ ਕੀਤੇ ਜਾਂਦੇ ਨੇ। ਕਿਉਂਕਿ ਥੀਮਸ ਨੂੰ ਇਲਸਟ੍ਰੇਟ ਕਰਨ ਵਾਸਤੇ ਜਦੋਂ ਆਪਾਂ ਐਨੀਮਲਸ ਨੂੰ ਯੂਜ਼ ਕਰਦੇ ਹਾਂ, ਫੋਰ ਐਗਜ਼ਾਮਪਲ ਆਪਾਂ ਲੇਜ਼ੀਨੈਸ ਤੇ ਐਕਟਿਵਨੈਸ ਨੂੰ ਸਪੋਰਟ ਕਰਨ ਵਾਸਤੇ ਆਪਾਂ ਤੁਹਾਨੂੰ ਦੇਖਣ ਇੱਕ ਰੈਬਿਟ ਵਾਲੀ ਤੇ, ਹਨਾ, ਇੱਕ ਉਹ ਟੋਰਟਾਈਜ਼ ਵਾਲੀ ਸਟੋਰੀ ਪੜ੍ਹਦੇ ਹੋ, ਕੱਛੂ ਵਾਲੀ ਤੇ ਜੋ ਰੈਬਿਟ ਵਾਲੀ ਆਪਾਂ ਸਟੋਰੀ ਸੁਣੀ ਕਿ ਕੱਛੂ ਸਲੋਲੀ ਆਪਦਾ ਜਾਰੀ ਰੱਖਦਾ ਕੰਮ, ਤੇ ਉਹ ਕੀ ਹੈਗਾ, ਉਹ ਜਾ ਕੇ ਸੋ ਜਾਂਦਾ ਖਰਗੋਸ਼, ਹਨਾ। ਤਾਂ ਉਹ ਇੱਕ ਤਰੀਕੇ ਦੀ ਐਨੀਮਲ ਫੇਬਲ ਹੈ। uses an animal fable to represent various sects of Christianity। ਇਹ ਵਰਕ ਦੇ ਵਿੱਚ ਕਿਹਨੇ ਕਿ ਵੇਰੀਅਸ ਸੈਕਟਸ ਨੇ ਜਿਹੜੇ ਕ੍ਰਿਸਚੀਅਨਿਟੀ, ਉਹਨਾਂ ਨੂੰ ਸਪੋਰਟ ਕਰਨ ਵਾਸਤੇ, ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਐਨੀਮਲ ਫੇਬਲ ਦਾ ਯੂਜ਼ ਕਰਦੇ ਨੇ। ਜੋ ਆਪਣੇ ਰੋਮਨ ਕੈਥੋਲਿਕਸ ਨੇ, ਦ ਮਾਈਲਡ ਵਾਈਟ ਹਿੰਡ ਕਿਹਾ ਜਾਂਦਾ ਉਹਨੂੰ, ਇਮੋਰਟਲ ਐਂਡ ਅਨਚੇਂਜਡ, ਕਿ ਉਹ ਇਮੋਰਟਲ ਨੇ, ਦੇਖੋ ਹਾਲੇ ਤੱਕ ਅੰਮ੍ਰਿਤ ਨੇ, ਮਰੇ ਨਹੀਂ, ਐਂਡ ਅਨਚੇਂਜਡ ਹੈ, ਉਸਦੇ ਵਿੱਚ ਕੋਈ ਵੀ ਚੇਂਜਸ ਨਹੀਂ ਆਏ। ਸੋ ਦਿਸ ਇਜ਼ ਦ ਸਾਈਨ ਆਫ ਜਿਹੜਾ ਮਾਈਲਡ ਵਾਈਟ ਹਿੰਡ ਹੈ। ਤੁਹਾਨੂੰ ਅੱਗੇ ਮੈਂ ਪਿਕਚਰ ਵੀ ਲਗਾ ਦਿੱਤੇ ਨੇ ਤੁਹਾਡੇ ਸਮਝਾਉਣ ਵਾਸਤੇ ਕਿ ਹਿੰਡ ਕੀ ਹੈ, ਪੈਂਥਰ ਕੀ ਹੈ। ਹਿੰਡ ਕੀ ਹੈਗਾ ਵੀ, ਇਟ ਸਿੰਬਲਾਈਜ਼ਸ, ਜਿਹੜਾ ਇਹ ਵਾਲਾ ਐਨੀਮਲ ਇਟ ਸਿੰਬਲਾਈਜ਼ਸ ਪਿਓਰਿਟੀ, ਪਿਓਰਿਟੀ ਨੂੰ ਸਿੰਬਲਾਈਜ਼ ਕਰਦਾ ਗਾ, ਐਂਡ ਇਟਸ ਇਮੋਰਟੈਲਿਟੀ, ਇਸ ਦੀ ਇਮੋਰਟੈਲਿਟੀ ਨੂੰ ਦੇ ਲਈ ਸਟੈਂਡ ਕਰਦਾ, ਤੇ ਉਸਨੂੰ ਹੋਰ ਕਿਸ ਨੂੰ ਸਿੰਬਲਾਈਜ਼ ਕਰਦਾ, ਉਹ ਉਸਦੀ ਪਿਓਰਿਟੀ ਨੂੰ।
then we have the panther who is equally beautiful. Panther ਵੀ beautiful ਹੈ, he ਉਸਨੂੰ ਕਿਤੇ ਨਾ ਕਿਤੇ ਇੰਨਾ ਇਨਸਲਟ ਨਹੀਂ ਕਰਦਾ, but ਉਹ ਫਿਰ ਵੀ ਜਿਹੜੀ ਉਸਦੀ ਕੀ ਨੇ the dots ਨੇ ਜਿਹੜੇ ਪੈਂਥਰ ਦੇ ਵਿੱਚ, ਤੁਹਾਨੂੰ ਅੱਗੇ ਦਿਖਾਉਣੇ ਜੋ ਪੈਂਥਰ ਦੀ ਇਮੇਜ ਵੀ ਨਾ, ਜਿਹੜੇ ਉਸ ਵਿੱਚ ਡਾਟਸ ਨੇ ਦੇ ਸਟੈਂਡ ਫॉर the vileness, ਜਿਹੜੀ ਉਸਦੀ vileness ਹੈ, they stand for the impurity of the Church of England. Church of England ਜਿਹੜੀ ਉਸ ਵਿੱਚ ਡਾਟਸ ਨੇ ਉਹ ਕੀ ਨੇ, impurity ਦਾ ਸਿੰਬਲ ਨੇ, ਕਿ ਉਹ ਪਿਓਰ ਨਹੀਂ ਹੈਗੇ, ਇਸ ਤਰੀਕੇ ਨਾਲ ਕਹਿਣਾ ਚਾਹੁੰਦੇ ਨੇ। ਸੋ 3 ਪਾਰਟਸ ਨੇ, ਇੰਨਾ ਕੁ ਇੰਪੋਰਟੈਂਟ ਹੈ ਬਸ ਇਸ ਦੇ ਲਈ ਵੀ। ਫਸਟ ਦੇयर इज एन इंट्रोडक्शन ऑफ ऑल द एनिमल्स, ਪਹਿਲਾਂ ਸਾਰੇ ਐਨੀਮਲਸ ਦੀ ਇੰਟਰੋਡਕਸ਼ਨ ਹੈ। ਸੈਕੰਡਲੀ ਆਰਗੂਮੈਂਟ ਹੈ ਉਹਨਾਂ ਚ, ਤੇ ਥਰਡਲੀ ਕੀ ਹੈਗੇ, ਕੰਟੀਨਿਊਏਸ਼ਨ ਇਸ ਦੀ ਲੇਟ ਨਾਈਟ ਤੱਕ। ਓਕੇ, ਸੋ ਲੈਟਸ ਮੂਵ ਅहेड। ਦੇਖੋ ਵੀ ਇਹ ਵਾਲੇ ਹਿੰਡ ਨੇ, this is hind and this is panther. The first image is of the hind and the second image is of the panther. So is the which dekho, you can see the dots in panther. So these dots, they stand for impurity, but jo hind hai, it is pure, it is white, ਜਿਵੇਂ ਕਿ ਸ਼ੈਫਰਡ ਆਪਣੇ ਸ਼ੀਪਸ ਹੁੰਦੀਆਂ ਨੇ ਸ਼ੈਫਰਡਸ ਦੀਆਂ, ਉਹਨਾਂ ਦੇ ਨਾਲ ਕੰਪੇਅਰ ਕਰਦੇ ਨੇ। ਤੁਹਾਨੂੰ ਪਤਾ, ਤੁਹਾਨੂੰ ਦੱਸ ਕੇ ਕਿ ਸ਼ੈਫਰਡ ਨੇ ਕ੍ਰਿਸਚੀਐਨਿਟੀ ਦੇ ਵਿੱਚ, ਉਹ ਜੀਸਸ ਕ੍ਰਾਈਸਟ ਵੀ ਇੱਕ ਸ਼ੈਫਰਡ ਸੀ, ਤਾਂ ਉਹਨਾਂ ਦੇ ਲਈ ਸਟੈਂਡ ਕਰਦੇ ਨੇ। ਓਕੇ, ਸੋ ਲੈਟਸ ਮੂਵ ਅहेड। ਸੋ ਇਹ ਵਾਲੇ ਕੁਝ ਇੰਪੋਰਟੈਂਟ ਵਰਕਸ ਨੇ, ਜਸਟ ਰਿਮੈਂਬਰ ਦ ਟਾਈਟਲਸ। Odes a song for St. Cecilia's Day, to the pious memory of Mrs. Anne Killigrew, Alexander's Feast, or the power of music, discourse concerning satire। ਇਹ ਵਰਕ ਯਾਦ ਰੱਖਣਾ। ਸੈਟ ਡਨ ਇਫੈਕਟਸ, ਜਿਸ ਦੇ ਵਿੱਚ ਇਹ ਵਾਲੀ ਕੋਟ ਆ, ਦੇਖੋ ਵੀ ਇਹ ਫੇਮਸ ਕੋਟ ਆਈ ਹੋਈ ਨਾ ਤੁਹਾਨੂੰ, ਜਿਸਨੇ ਮਾਸਟਰਸ ਕੀਤੀ ਹੈਗੀ, ਡਨ ਇਫੈਕਟਸ ਦਾ ਮੈਟਾਫਿਜ਼ਿਕਸ। ਜਦੋਂ ਆਪਾਂ ਮੈਟਾਫਿਜ਼ਿਕਸ ਬਾਰੇ ਆਪਾਂ ਉਹਨਾਂ ਦੀ ਮੈਟਾਫਿਜ਼ੀਕਲ ਪੋਇੰਟਸ ਬਾਰੇ ਆਪਾਂ ਗੱਲ ਕਰਦੇ, ਤਾਂ ਇਹ ਕੋਟ ਆਉਂਦੀ ਹੁੰਦੀ, ਤਾਂ ਇਹ ਬੁੱਕ ਦੇ ਵਿੱਚ ਇਹਨਾਂ ਨੇ ਕੋਟ ਦਿੱਤੀ ਸੀ। ਇਹ ਇੰਪੋਰਟੈਂਟ ਹੈ, ਵੀ ਯਾਦ ਰੱਖਣਾ ਹੈ। ਤੇ ਇਸ ਤੋਂ ਇਲਾਵਾ ਉਹਨਾਂ ਨੇ ਜੋ ਲਾਸਟ ਵਰਕ ਤੁਹਾਨੂੰ ਦੱਸ ਕੇ ਹਟੇਗਾ ਵੀ 1688 ਦੇ ਵਿੱਚ ਕੀ ਹੈਗਾ, ਜਿਹੜਾ ਰੂਲ ਹੈ ਫਿਰ ਤੋਂ ਚੇਂਜ ਹੋ ਜਾਂਦਾਗਾ। ਜਿਹੜੇ ਵਿਲੀਅਮ 3 ਨੇ ਡੱਚ ਨੇ, ਉਹ ਕਿਨੇ ਇਹਨਾਂ ਤੇ ਰੂਲ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਪਹਿਲੀ ਵਾਰ ਕਿਨੇ ਸਟੈਂਡ ਲੈਂਦੇ ਨੇ, ਹੀ ਸਟੇਜ਼ ਲਾਇਲ ਟੂ ਜੇਮਸ ਸੈਕੰਡ, ਜੇਮਸ 2 ਦੇ ਲਈ ਲਾਇਲ ਰਹਿੰਦੇ ਨੇ 1688 ਤੋਂ ਬਾਅਦ, ਤਾਂ ਜਿਸ ਦੀ ਵਜ੍ਹਾ ਕਰਕੇ ਇਹਨਾਂ ਦੀ ਪੈਨਸ਼ਨ ਰੋਕ ਦਿੱਤੀ ਜਾਂਦੀ ਹੈਗੀ। ਐਂਡ ਹੀ ਹੈਜ਼ ਟੂ ਸਟਾਰਵ ਇਨ ਹਿਜ਼ ਲਾਸਟ ਡੇਜ਼। ਡਰਾਈਡਨ ਨੂੰ ਆਖਰੀ ਦਿਨਾਂ ਵਿੱਚ ਭੁੱਖੇ ਮਰਨਾ ਪੈਂਦਾਗਾ, ਤਾਂ ਕਿਤੇ ਨਾ ਕਿਤੇ ਉਹਨਾਂ ਕੋਲ ਕੁਝ ਕਰਨ ਨੂੰ ਹੈ ਨਹੀਂ ਸੀ, ਤਾਂ ਸਿਰਫ ਤੇ ਸਿਰਫ ਉਹ ਆਪਦੇ ਦੀ ਮਨੀ ਦਾ ਸੋਰਸ ਕੀ ਸੀਗਾ, ਉਹ ਟ੍ਰਾਂਸਲੇਸ਼ਨ ਕਰਦੇ ਹੀ, ਟ੍ਰਾਂਸਲੇਟਸ ਵਰਜਿਲ ਨੂੰ ਟ੍ਰਾਂਸਲੇਟ ਕਰਦੇ ਨੇ। ਸੋ ਉਹਨਾਂ ਦੀ ਜਿਹੜੀ ਵੀ ਸਾਰੇ ਦੇ ਸਾਰੇ ਵਰਕਸ ਨੇ ਕੰਪਾਈਲ ਕਰਕੇ, ਜੋ ਲਾਸਟ ਵਰਕ ਹੈ, ਦ ਵਰਕਸ ਆਫ ਵਰਜਿਲ ਕੰਟੇਨਿੰਗ ਹਿਸ ਪਾਸਟੋਰਲਸ, ਇਹ ਵਾਲਾ ਸਾਰਾ ਵਰਕ ਹੈ। ਇਸ ਦੇ ਵਿੱਚ ਉਹ ਸਾਰੇ ਜੋ ਵਰਜਿਲ ਦੇ ਵਰਕਸ ਇਹਨਾਂ ਨੇ ਟ੍ਰਾਂਸਲੇਟ ਕੀਤੇ ਨੇ, ਇਸ ਦੇ ਵਿੱਚ ਹੈਗੇ ਨੇ ਇਨ 1697। ਸੋ thank you and have a good day. If you have any questions, you can ask me. Narinder, you can ask me the question now. Yes, sir. It's from Ben Johnson. Yes. Sir, ਉਹਨਾਂ ਦਾ ਥਰਡ ਵਰਕ ਹੈ ਸਿੰਥੀਅਸ ਰੈਵਲਸ 1600 ਦੇ ਵਿੱਚ। ਸਰ ਜਿਹੜਾ ਅਟੈਕ ਹੈ ਉਹ ਇਸ ਦੇ ਵਿੱਚ ਹੈ, ਜਾਂ ਜਿਹੜਾ ਪੋਇਟੈਸਟਰ ਦੇ ਵਿੱਚ ਹੈ, ਜੌਨ ਮਾਸਟਨ ਤੇ ਟਾਮਸ ਡੈਕਰ ਤੇ? ਸੇਮ ਦੋਨਾਂ ਦੇ ਵਿੱਚ ਹੀ। ਓਕੇ ਓਕੇ, ਤੇ ਐਂਡ ਸਰ ਇੱਕ ਹੋਰ ਸੀਗਾ, ਈਸਟਵਾਰਡ ਹੋ ਐਂਡ ਵੈਸਟਵਾਰਡ ਹੋ, ਥੀਸ ਟੂ ਆਰ ਡਿਫਰੈਂਟ? yes, both of them are different. Eastward ho was replied in westward ho. Westward ho was replied by northward ho. ਉਹ ਹੋਰ authors ਨੇ ਸੀ, northward ਹੋ ਕਿਸੇ ਹੋਰ ਨੇ ਲਿਖਿਆ। eastward ho and westward ho, they were written by Ben Jonson and his mates, ਉਹਨਾਂ ਦੁਆਰਾ ਲਿਖਿਆ ਗਿਆ ਵਾਲਾ work। and they all these works are the part of, they play a part in the war of theaters, as I told you. Okay. Any other question? Any other? Is there anyone else? Sir. Ji. Amanpreet ma'am, do you have any questions? Amanpreet ma'am? Not. Okay ma'am. So let's meet you tomorrow.